ਸਤਿ ਸ੍ਰੀ ਅਕਾਲ ਸਾਰਿਆਂ ਨੂੰ ਅਤੇ ਜੀ ਆਇਆਂ ਨੂੰ। ਮੇਰਾ ਨਾਮ ਹਰਪਿੰਦਰ ਕੌਰ ਆ ਤੇ ਮੈਂ ਜ਼ੁਬਿਨ ਫਾਊਂਡੇਸ਼ਨ ਵਿੱਚ ਇੱਕ ਪ੍ਰੋਜੈਕਟ ਆਫਿਸਰ ਦਾ ਰੋਲ ਨਿਭਾ ਰਹੀ ਹਾਂ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਅੱਜ ਦੇ ਵੈਬੀਨਾਰ COVID-19 ਦੇ ਟੀਕੇ ਲਈ ਡਾਕਟਰ ਨਰਿੰਦਰ ਪਾਲ ਜੀ ਕੋਲੋਂ ਜਾਣਕਾਰੀ ਲੈਣ ਵਾਸਤੇ ਸਾਡੇ ਨਾਲ ਜੁੜੇ ਆ। ਅੱਜ ਦਾ ਇਹ ਵੈਬੀਨਾਰ ਸੈਂਟਰ ਫॉर ਹੈਲਥ ਪ੍ਰੋਟੈਕਸ਼ਨ, ਖਾਲਸਾ ਦੀਵਾਨ ਗੁਰਦੁਆਰਾ ਸਾਹਿਬ ਅਤੇ ਜ਼ੁਬਿਨ ਫਾਊਂਡੇਸ਼ਨ ਵੱਲੋਂ ਆਯੋਜਿਤ ਕੀਤਾ ਗਿਆ ਵਾ। ਤੇ ਅੱਜ ਦੇ ਵੈਬੀਨਾਰ ਨਾਲ ਵਿੱਚ ਸਾਡੇ ਨਾਲ ਜੁੜਨਗੇ ਡਾਕਟਰ ਸੈਮ ਲੀ, ਜੋ ਕਿ ਡਿਪਾਰਟਮੈਂਟ ਆਫ ਹੈਲਥ ਦੇ ਹੈਲਥ ਪ੍ਰਮੋਸ਼ਨ ਬ੍ਰਾਂਚ ਵਿੱਚ ਇੱਕ ਮੈਡੀਕਲ ਹੈਲਥ ਆਫਿਸਰ ਨੇ, ਤੇ ਖਾਲਸਾ ਦੀਵਾਨ ਦੇ ਸੈਕਟਰੀ ਜਗਰਾਜ ਸਿੰਘ ਜੀ ਵੀ ਜੁੜਨਗੇ ਸਾਡੇ ਨਾਲ। ਪੁੰਚੋਂਗ ਸਪੋਰਟਸ ਸੈਂਟਰ ਦੇ ਕਮਿਊਨੀਕੇਸ਼ਨ ਵੈਕਸੀਨ ਸੈਂਟਰ ਦੇ ਮੈਡੀਕਲ ਇੰਚਾਰਜ ਵੀ ਸਾਡੇ ਨਾਲ ਜੁੜਨਗੇ। ਐਂਡ ਸਾਡੇ ਨਾਲ ਡਾਕਟਰ ਕੈਲਵਿਨ ਵੋਂਗ, ਜੋ ਕਿ ਕਮਿਊਨਿਟੀ ਵੈਕਸੀਨ ਸੈਂਟਰ ਕੁਈਨ ਐਲਿਜ਼ਾਬੈਥ ਸਟੇਡੀਅਮ ਦੇ ਮੁਖਤਿਆਰ ਨੇ, ਉਹ ਵੀ ਸਾਡੇ ਨਾਲ ਜੁੜਨਗੇ। ਐਂਡ ਸਭ ਤੋਂ ਜ਼ਰੂਰੀ ਸਾਡੇ ਨਾਲ ਡਾਕਟਰ ਨਰਿੰਦਰ ਪਾਲ ਸਿੰਘ ਗਿੱਲ ਜੀ ਜੁੜਨਗੇ, ਜਿਹੜੇ ਕਿ ਥੂਨ ਮੁਨ ਹਸਪੀਟਲ ਵਿੱਚ ਇੱਕ ਮੈਡੀਕਲ ਡਾਕਟਰ ਨੇ। ਮੈਂ ਸਾਰਿਆਂ ਨੂੰ ਦੱਸ ਦੇਵਾਂ ਕਿ ਅੱਜ ਦਾ ਜਿਹੜਾ ਵੈਬੀਨਾਰ ਆ ਉਹ ਰਿਕਾਰਡ ਕੀਤਾ ਜਾਊਗਾ ਤੇ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਜਾਊਗਾ ਬਾਅਦ ਵਿੱਚ, ਜੇ ਕਿਸੇ ਨੇ ਦੇਖਣਾ ਹੋਵੇ ਤੇ ਸ਼ੇਅਰ ਕਰਨਾ ਹੋਵੇ। ਐਂਡ ਬਸ ਹੁਣ ਇੱਕ ਅੱਧੇ ਮਿੰਟ ਤੱਕ ਸਾਡੇ ਨਾਲ ਡਾਕਟਰ ਨਰਿੰਦਰ ਪਾਲ ਸਿੰਘ ਜੀ ਜੁੜਨਗੇ ਅਤੇ COVID-19 ਦੇ ਟੀਕਿਆਂ ਬਾਰੇ ਜਾਣਕਾਰੀ ਦੇਣਗੇ, ਤੇ ਜੇ ਕੋਈ ਤੁਹਾਡੇ ਸਵਾਲ ਜਵਾਬ ਹੋਣਗੇ ਉਹਨਾਂ ਦੇ ਉੱਤਰ ਦੇਣਗੇ। ਉਸ ਤੋਂ ਬਾਅਦ ਡਾਕਟਰ ਸੈਮੂਅਲ ਕੁਆਕ ਅਤੇ ਡਾਕਟਰ ਕੈਲਵਿਨ ਵੋਂਗ ਸੰਖੇਪ ਵਿੱਚ ਕਮਿਊਨਿਟੀ ਵੈਕਸੀਨ ਸੈਂਟਰ ਜਿੱਥੇ ਟੀਕੇ ਲੱਗਦੇ ਨੇ ਉਹਨਾਂ ਨਾਲ ਆਪਾਂ ਨੂੰ ਰੂਬਰੂ ਕਰਾਉਣਗੇ। ਉਹ ਇੰਗਲਿਸ਼ ਜਾਂ ਚਾਈਨੀਜ਼ ਵਿੱਚ ਦੱਸਣਗੇ ਤੇ ਡਾਕਟਰ ਨਰਿੰਦਰ ਪਾਲ ਸਿੰਘ ਜੀ ਪੰਜਾਬੀ ਵਿੱਚ ਟ੍ਰਾਂਸਲੇਟ ਕਰ ਦੇਣਗੇ ਜੇ ਕਿਸੇ ਨੂੰ ਸਮਝ ਨਹੀਂ ਲੱਗਦੀ ਚੀਨੀ ਜਾਂ ਇੰਗਲਿਸ਼ ਦੀ। ਐਂਡ ਅਖੀਰ ਤੇ ਤੁਹਾਨੂੰ ਸਾਰਿਆਂ ਨੂੰ ਸਮਾਂ ਦਿੱਤਾ ਜਾਊਗਾ ਸਵਾਲ ਜਵਾਬ ਪੁੱਛਣ ਦਾ। ਜੇ ਤੁਹਾਡੇ ਕੋਲ ਕੋਈ ਵੀ ਸਵਾਲ ਹੈਗੇ ਤੇ ਤੁਸੀਂ ਪੁੱਛ ਸਕਦੇ ਹੋ। ਡਾਕਟਰ ਨਰਿੰਦਰ ਸਿੰਘ ਜੀ ਤੇ ਅਤੇ ਬਾਕੀ ਸਾਰੀ ਜਿਹੜੀ ਟੀਮ ਆ ਉਹ ਹੈਲਪ ਜਵਾਬ ਦੇ ਦੇਣਗੇ। ਜ਼ੂਮ ਵਿੱਚ ਇੱਕ ਫੰਕਸ਼ਨ ਹੈਗਾ ਆ, ਰੇਜ਼ ਯੋਰ ਹੈਂਡ, ਇਹਨੂੰ ਤੁਸੀਂ ਨੱਪ ਕੇ ਤੁਸੀਂ ਆਪਣੇ ਸਵਾਲ ਪੁੱਛ ਸਕਦੇ ਆ। ਤੇ ਹੁਣ ਸਾਰਿਆਂ ਦੇ ਮਾਈਕ ਆਫ ਕੀਤੇ ਜਾਣਗੇ ਤਾਂ ਕਿ ਬੋਲ ਸਕਣ। ਐਂਡ ਹੁਣ ਮੈਂ ਖਾਲਸਾ ਦੀਵਾਨ ਦੇ ਸੈਕਟਰੀ ਜਗਰਾਜ ਸਿੰਘ ਜੀ ਨੂੰ ਬੇਨਤੀ ਕਰਦੀ ਹਾਂ ਵੀ ਉਹ ਇੱਥੋਂ ਸਟੇਜ ਸੰਭਾਲਣ ਅਤੇ ਆਪਾਂ ਨੂੰ ਵੈਲਕਮ ਰਿਮਾਰਕਸ ਦੇਣ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਜਗਰਾਜ ਸਿੰਘ ਖਾਲਸਾ ਦੀਵਾਨ ਤੋਂ ਬੇਨਤੀ ਕਰ ਰਿਹਾ ਹੈ। ਸੋ ਹਰਪਿੰਦਰ ਕੌਰ ਨੇ ਹੁਣੇ ਬਹੁਤ ਵਿਸਥਾਰ ਨਾਲ ਆਪ ਸਾਰਿਆਂ ਨੂੰ ਜਾਣਕਾਰੀ ਦੇ ਦਿੱਤੀ ਹੈ ਕਿ ਜੋ ਅੱਜ ਦਾ ਇਹ ਵੈਬੀਨਾਰ ਹੈ ਇਹ ਜ਼ੂਬਿਨ ਫਾਊਂਡੇਸ਼ਨ ਅਤੇ ਖਾਲਸਾ ਦੀਵਾਨ ਵੱਲੋਂ ਜੋ ਚੱਲ ਰਹੀ ਵੈਕਸੀਨ ਹੈ ਉਸ ਬਾਰੇ ਜਾਣਕਾਰੀ, ਜੋ ਵੀ ਤੁਹਾਡੇ ਮਨ ਵਿੱਚ ਸਵਾਲ ਜਵਾਬ ਨੇ ਉਹ ਸਾਡੇ ਨਾਲ ਅੱਜ ਡਾਕਟਰ ਨਰਿੰਦਰ ਪਾਲ ਜੀ ਜੁੜੇ ਹੋਏ ਹਨ। ਉਹਨਾਂ ਪਾਸੋਂ ਤੁਸੀਂ ਆਪਣੀ ਮਾਂ ਬੋਲੀ ਵਿੱਚ ਪੰਜਾਬੀ ਵਿੱਚ ਤੁਸੀਂ ਪੁੱਛ ਸਕਦੇ ਹੋ। ਸੋ ਇਹ ਸਾਰੀ ਜਾਣਕਾਰੀ ਜੋ ਹੈ ਇਸ ਵੈਬੀਨਾਰ ਤੇ ਦਿੱਤੀ ਜਾਵੇਗੀ। ਸੋ ਸਾਡੇ ਵੱਲੋਂ ਜੋ ਹੈ ਸਾਰਿਆਂ ਦਾ ਸਵਾਗਤ ਹੈ। ਸੋ ਅਸੀਂ ਸਪੋਰਟ ਕਰਦੇ ਹਾਂ ਜ਼ੂਬਿਨ ਫਾਊਂਡੇਸ਼ਨ ਨੂੰ। ਸੋ ਹੁਣ ਜਿਹੜਾ ਇਹ ਸੈਮੀਨਾਰ ਹੈ ਸ਼ੁਰੂ ਕੀਤਾ ਜਾਵੇ। ਥੈਂਕ ਯੂ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। I'm Dr. Narindar Pal Singh Gill. I work in Tuen Mun Hospital. ਅੱਜ ਦਾ ਟੌਪਿਕ ਹੈਗਾ COVID-19 ਵੈਕਸੀਨ what is true. ਇਹ ਪ੍ਰੈਜੈਂਟੇਸ਼ਨ ਮੈਂ ਪੰਜਾਬੀ ਮਿਕਸਡ ਵਿਦ ਇੰਗਲਿਸ਼ ਵਿੱਚ ਦਿਆਂਗਾ। ਧੰਨਵਾਦ ਤੁਹਾਡੇ ਸਾਰਿਆਂ ਦਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਇਹ ਟੌਪਿਕ ਸੁਣਨ ਵਾਸਤੇ ਜੁਆਇਨ ਕਰ ਰਹੇ ਹੋ। And also thanks to Khalsa Diwan Hong Kong, Center for Health Protection, Department of Health, and Zubin Foundation for organizing this event. Is presentation the maqsad ਇਹ ਹੈ ਕਿ COVID-19 ਦੀ ਵੈਕਸੀਨ ਦੀ ਤੁਹਾਨੂੰ ਜਾਣਕਾਰੀ ਦੇਣ ਵਾਸਤੇ ਤੇ ਕੁਝ ਸ਼ੱਕ ਜਾਂ ਭੁਲੇਖੇ ਦੂਰ ਕਰਨ ਵਾਸਤੇ। ਜਾਨੀ ਕਿ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੀ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਇਨਫੋਰਮੇਸ਼ਨ ਹੁੰਦੀ ਹੈ ਤੇ ਮਿਸ ਇਨਫੋਰਮੇਸ਼ਨ ਹੁੰਦੀ ਹੈ। ਬੰਦੇ ਨੂੰ ਪਤਾ ਨਹੀਂ ਹੈ ਕੀ ਸੱਚ ਹੈ ਤੇ ਕੀ ਝੂਠ ਆ। ਸੋ ਹੋਪਫੁਲੀ ਕਿ ਅੱਜ ਦੇ ਪ੍ਰੈਜੈਂਟੇਸ਼ਨ ਦੇ ਬਾਅਦ ਵਿੱਚ ਕੁਐਸਚਨ ਐਂਡ ਆਨਸਰ ਤੋਂ ਬਾਅਦ ਜ਼ਿਆਦਾ ਪਤਾ ਲੱਗ ਜੂਗਾ ਤੇ ਆਪਾਂ ਜਾ ਕੇ ਸਾਰੇ ਵੈਕਸੀਨ ਨੂੰ ਲਾਉਣ ਦੀ ਬੁਕਿੰਗ ਕਰਾਂਗੇ। ਓਕੇ, ਸੋ ਅੱਜ ਦਾ ਜਿਹੜਾ ਆਊਟਲਾਈਨ ਹੈਗਾ, ਜਿਹੜਾ ਪ੍ਰੈਜੈਂਟੇਸ਼ਨ ਆ, ਪਹਿਲਾਂ ਹੈਗਾ ਕਿ ਆਪਾਂ ਇਹ ਵੈਕਸੀਨ ਕਿਹੜੀ ਕੋਲੋਂ ਲਵਾਉਣਾ ਆ, ਫਿਰ ਆਪਾਂ ਕਿਹੜੀ ਜਗ੍ਹਾ ਤੇ ਜਾ ਕੇ ਲਵਾ ਸਕਦੇ ਹਾਂ ਤੇ ਸਾਈਡ ਇਫੈਕਟਸ ਇਸ ਵੈਕਸੀਨ ਦੇ ਕਿਹੜੇ ਆ, ਤੇ ਬਾਅਦ ਵਿੱਚ ਜਿਸ ਤਰ੍ਹਾਂ ਹਰਪਿੰਦਰ ਜੀ ਨੇ ਕਿਹਾ ਕਿ ਆਪਣਾ ਕੁਐਸਚਨ ਆਨਸਰ ਸੈਸ਼ਨ ਹੋਊਗਾ। ਪਹਿਲਾਂ ਮੈਂ
थोड़ी जी तुहानू COVID-19 ਦੀ ਜਿਹੜੀ ਬਿਮਾਰੀ ਦੇ ਬਾਰੇ ਕੁਝ ਇਨਫੋਰਮੇਸ਼ਨ ਦੱਸਣਾ ਚਾਹੁੰਦਾ ਹਾਂ। ਇਹ COVID-19 ਜਿਹੜੀ ਇਨਫੈਕਸ਼ਨ ਹੈਗੀ ਆ, ਇਹ ਹੈਗੀ ਇੱਕ ਵਾਇਰਸ ਨੂੰ ਨੋਵਲ ਕੋਰੋਨਾ ਵਾਇਰਸ ਕਹਿੰਦੇ ਆ। ਨੋਵਲ ਦਾ ਮਤਲਬ ਹੈਗਾ ਕਿ ਨਵਾਂ। ਨਵਾਂ ਕਿਹੜੀ ਗੱਲੋਂ ਕਿ ਇਹ ਆਪਣੇ ਆਦਮੀਆਂ ਵਾਸਤੇ, ਇਨਸਾਨ ਵਾਸਤੇ ਇਹ ਨਵਾਂ ਵਾਇਰਸ ਆ। ਅੱਗੇ ਕਦੀ ਇਹ ਵਾਇਰਸ ਹਿਊਮਨਸ ਨੂੰ ਕਦੀ ਨਹੀਂ ਹੋਇਆ। ਇਸ ਲਈ ਜਿਹੜੇ ਇਨਸਾਨ ਆ, ਇਹਨਾਂ ਤੋਂ ਆਪਣੇ ਕੋਲ ਇਹ ਵਾਇਰਸ ਨੂੰ ਰੋਕਣ ਦਾ ਰੋਕ ਨਹੀਂ ਸਕਦੇ। ਇਸ ਵਾਸਤੇ ਜਿਹੜਾ ਵੈਕਸੀਨ ਆ ਇੰਨਾ ਫੈਲ ਰਿਹਾ ਆ ਤੇ ਇੰਨਾ ਖਤਰਨਾਕ ਆ। ਬਾਕੀ ਦੂਸਰੀ ਇਹ ਵੀ ਗੱਲ ਹੈਗੀ ਆ ਕਿ ਇਹ ਵੈਕਸੀਨ ਦੇ ਵਾਸਤੇ ਹੁਣ ਤੱਕ ਕੋਈ ਕਾਮਯਾਬ ਟ੍ਰੀਟਮੈਂਟ ਵੀ ਨਹੀਂ ਹੈਗੀ। ਜਿਹੜੀਆਂ ਅਸੀਂ ਐਂਟੀਵਾਇਰਲਸ ਯੂਜ਼ ਕਰਦੇ ਹਾਂ ਹਸਪੀਟਲ ਦੇ ਵਿੱਚ, ਉਹ ਅਸਲੀ ਦੂਸਰੇ ਵਾਇਰਸਿਸ ਵਾਸਤੇ ਬਣੀਆਂ ਆ, ਪਰ ਅਸੀਂ ਟਰਾਈ ਕਰਦੇ ਹਾਂ ਕਿ ਇਹਦੇ ਵਾਸਤੇ। ਦੈਟਸ ਵਾਈ ਐਟ ਦ ਮੂਮੈਂਟ ਕੋਈ ਇਫੈਕਟਿਵ ਜਾਂ ਕਾਮਯਾਬ ਇਹਦੇ ਵਾਸਤੇ ਇਲਾਜ ਨਹੀਂ ਹੈਗਾ। ਫਿਰ ਇਸ ਨੂੰ ਹੁਣ ਫਿਰ ਕਿਹੜੇ ਤਰੀਕੇ ਨਾਲ ਰੋਕਿਆ ਜਾਵੇ? ਅੱਛਾ, ਫਿਰ ਅਫਕੋਰਸ ਆਪਾਂ ਦੇਖਿਆ ਹੀ ਆ ਪਿਛਲੇ ਸਾਲ ਤੋਂ ਹੁਣ 1 ਸਾਲ ਤੋਂ ਉੱਪਰ ਹੋ ਗਿਆ, ਲੋਕਡਾਊਨਸ, ਸੋਸ਼ਲ ਡਿਸਟੈਂਸਿੰਗ, ਮਾਸਕਸ, ਹੈ ਨਾ। ਪਰ ਇਹ ਜਿਹੜੇ ਤਰੀਕੇ ਹੈਗੇ ਆ ਇਹ ਟੈਂਪਰੇਰੀ ਤਰੀਕੇ ਆ। ਜਦੋਂ ਤੁਸੀਂ ਲੂਜ਼ਨ ਅਪ ਕਰ ਦੋਗੇ ਸੋਸ਼ਲ ਡਿਸਟੈਂਸਿੰਗ ਜਾਂ ਲੋਕਡਾਊਨਸ, ਉਦੋਂ ਆਪਾਂ ਨੋਟਿਸ ਕੀਤਾ ਕਿ ਕੇਸਿਸ ਵਧਣ ਲੱਗ ਪੈਂਦੇ ਆ। ਸੋ ਇਹ ਤਰੀਕਾ ਸਿਰਫ ਜਿੰਨਾ ਚਿਰ ਲੋਕਡਾਊਨ ਆ ਉਹਨਾਂ ਚਿਰ ਕੰਟਰੋਲ ਦੇ ਵਿੱਚ ਆ। ਲੋਕਡਾਊਨ ਨਹੀਂ ਜਾਂ ਸੋਸ਼ਲ ਡਿਸਟੈਂਸ ਨਹੀਂ ਆ ਤੇ ਇਹ ਵਧਣ ਲੱਗ ਪੈਂਦੇ ਕੇਸ। ਫਿਰ ਕੋਈ ਪੱਕਾ ਤਰੀਕਾ ਹੈਗਾ? ਸੋ ਪੱਕਾ ਤਰੀਕਾ ਕਈ ਹੈਗੇ ਆ। ਪਹਿਲਾ ਹੈਗਾ ਕਿ ਜਿਹੜੇ ਵਾਇਰਸ ਹੁੰਦੇ ਹਮੇਸ਼ਾ ਹੌਲੀ ਹੌਲੀ ਥੋੜੇ ਚੇਂਜ ਹੁੰਦੇ ਰਹਿੰਦੇ, ਬਦਲਦੇ ਰਹਿੰਦੇ ਆ। ਜਿਸ ਤਰ੍ਹਾਂ ਹੁਣ ਆਪਾਂ ਸੁਣਿਆ ਫਲਾਣਾ ਸਟ੍ਰੇਨ ਆ, ਫਲਾਣਾ ਸਟ੍ਰੇਨ ਆ, ਫਲਾਣਾ ਸਟ੍ਰੇਨ ਆ, ਰਾਈਟ। ਸੋ ਹੋਪਫੁਲੀ ਇਹ ਹੌਲੀ ਹੌਲੀ ਬਦਲ ਕੇ ਇੱਕ ਜਿਹੜਾ ਲੈਸ ਖਤਰਨਾਕ ਜਾਂ ਲੈਸ ਟਰਾਂਸਮਿਸ਼ਨ ਵਾਲਾ ਵਾਇਰਸ ਬਣ ਜਾਵੇ ਤੇ ਫਿਰ ਮਤਲਬ ਕਿ ਇਹ ਬਿਮਾਰੀ ਰੁਕ ਸਕਦੀ ਆ। ਪਰ ਇਸ ਚੀਜ਼ ਦੀ ਕੋਈ ਗਾਰੰਟੀ ਨਹੀਂ ਹੈਗੀ ਤੇ ਆਪਾਂ ਕਹਿ ਨਹੀਂ ਸਕਦੇ ਕਿ ਕਦੋਂ ਹੋਊਗਾ, ਕਈ ਸਾਲ ਵੀ ਲੱਗ ਸਕਦੇ ਆ। ਸੋ ਇਹ ਜਿਹੜੀ ਸਟ੍ਰੈਟਜੀ ਹੈਗੀ ਆ ਇਹ ਵੀ ਠੀਕ ਨਹੀਂ ਗੀ। ਫਿਰ ਦੂਸਰੀ ਸਟ੍ਰੈਟਜੀ ਕੀ ਹੈਗੀ ਆ? ਦੂਸਰੀ ਹੈਗੀ ਆ ਕਿ ਇਹ ਜਿਹੜੀ ਵਾਇਰਸ ਨੂੰ ਫੈਲ ਲੈਣ ਦਿਓ, ਕੋਈ ਗੱਲ ਨਹੀਂ, ਫੈਲੀ ਜਾਵੇ। ਬੰਦੇ ਬਿਮਾਰ ਹੋਣਗੇ, ਠੀਕ ਹੋ ਜਾਣਗੇ, ਇਮਿਊਨਿਟੀ ਆ ਜੂਗੀ ਤੇ ਸਾਰਿਆਂ ਕੋਲ ਹਰਡ ਇਮਿਊਨਿਟੀ ਜਦੋਂ ਆ ਗਈ ਤੇ ਆਪੇ ਬਿਮਾਰੀ ਕੰਟਰੋਲ 'ਚ ਹੋ ਜੂਗੀ। ਪਰ ਇਹ ਜਿਹੜੀ ਸਟ੍ਰੈਟਜੀ ਹੈਗੀ ਹੈ ਇਹ ਬਹੁਤ ਜ਼ਿਆਦਾ ਖਤਰਨਾਕ ਸਟ੍ਰੈਟਜੀ ਹੈਗੀ ਆ। 1918 ਦੇ ਵਿੱਚ ਇੱਕ ਬਿਮਾਰੀ ਸੀ, ਉਹਨੂੰ ਕਹਿੰਦੇ ਆ ਸਪੈਨਿਸ਼ ਫਲੂ। ਉਹ 2 ਸਾਲ ਸਾਰੀ ਦੁਨੀਆ ਦੇ ਵਿੱਚ ਫੈਲਿਆ ਆ। ਜਿਸ ਉਸ ਟਾਈਮ ਤੇ ਵੈਕਸੀਨ ਨਹੀਂ ਹੈਗੇ ਸੀਗੇ ਤੇ ਸਾਰੀ ਦੁਨੀਆ 'ਚ 2 ਸਾਲ ਫੈਲਿਆ ਤੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਐਸਟੀਮੇਟਡ ਹੈਗਾ ਕਿ 50 ਬਿਲੀਅਨ ਇਨਸਾਨਾਂ ਦੀ ਮੌਤ ਹੋਈ ਆ। ਸੋ ਇਹ ਜਿਹੜੀ ਹੁਣ ਪੈਂਡੇਮਿਕ ਜਦੋਂ ਸਟਾਰਟ ਹੋਇਆ ਆ, ਇੰਗਲੈਂਡ ਨੇ ਵੀ ਟਰਾਈ ਕੀਤਾ ਸੀ ਇਹ ਸਟ੍ਰੈਟਜੀ ਕਿ ਕੋਈ ਗੱਲ ਨਹੀਂ, ਫੈਲ ਲੈਣ ਦਿਓ, ਆਪੇ ਹਰਡ ਇਮਿਊਨਿਟੀ ਬਣ ਜੂਗੀ। ਪਰ ਉਹਨਾਂ ਨੂੰ ਬਹੁਤ ਜਲਦੀ ਪਤਾ ਲੱਗ ਗਿਆ ਕਿ ਇਹ ਸਟ੍ਰੈਟਜੀ ਗਲਤ ਆ, ਕਿ ਕੇਸਿਸ ਵਧਣ ਲੱਗ ਪਏ, ਹਸਪੀਟਲਾਈਜੇਸ਼ਨ ਵਧਣ ਲੱਗ ਪਈਆਂ, ICU ਦੇ ਬੈਡਸ ਪੂਰੇ ਨਹੀਂ ਆਉਣ ਲੱਗੇ ਤੇ ਫਿਰ ਉਹਨਾਂ ਨੇ ਬਹੁਤ ਜਲਦੀ ਸਟ੍ਰੈਟਜੀ ਚੇਂਜ ਕਰ ਲਈ ਤੇ ਲੋਕਡਾਊਨਸ ਆ ਗਏ। ਫਿਰ ਜਿਹੜਾ ਹੈਗਾ ਤੀਸਰਾ ਤਰੀਕਾ ਕਿਹੜਾ ਆ, ਜਿਹੜਾ ਸਭ ਤੋਂ ਸੇਫ ਤੇ ਸਭ ਤੋਂ ਕਾਮਯਾਬ ਤਰੀਕਾ ਹੈਗਾ ਵੈਕਸੀਨਸ। ਜਿਹੜੇ ਇਹ ਵੈਕਸੀਨਸ ਹੈਗੇ ਆ, ਆਪਾਂ ਕੋਈ ਨਵੀਂ ਚੀਜ਼ ਨਹੀਂ ਹੈਗੀ। ਬਹੁਤ ਸਮੇਂ ਤੋਂ ਵੈਕਸੀਨਸ ਆਪਾਂ ਯੂਜ਼ ਕਰ ਰਹੇ ਹਾਂ ਤੇ ਵੈਕਸੀਨਸ ਨਾਲ ਆਪਾਂ ਕਈ ਬਿਮਾਰੀਆਂ ਕੰਟਰੋਲ ਕੀਤੀਆਂ। ਹੁਣ ਤੁਸੀਂ ਸਮਾਲ ਪੌਕਸ ਦੀ ਬਿਮਾਰੀ ਸੁਣੀ ਹੋਣੀ ਆ, ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਸੀਗੀ। ਤੁਸੀਂ ਤੁਹਾਡੇ ਆਪਣੇ ਗ੍ਰੈਂਡ ਪੈਰੈਂਟਸ ਜਿਹੜੇ ਹੈਗੇ ਆ, ਇਹਨਾਂ ਨੂੰ ਤੁਸੀਂ ਪੁੱਛ ਸਕਦੇ ਆ, ਕਾਫੀ ਨੁਕਸਾਨ ਕਰਦੀ ਸੀਗੀ। ਆਪਣੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਆ ਜੀ, ਸ਼ੇਰੇ ਪੰਜਾਬ, ਉਹਨਾਂ ਨੂੰ ਵੀ ਹੋਈ ਸੀ। ਉਹਨਾਂ ਦੀ ਜਿਹੜੀ ਇੱਕ ਅੱਖ ਵੀ ਉਸ ਕਰਕੇ ਆਈਸਾਈਟ ਉਹਨਾਂ ਦੀ ਲਾਸ ਹੋ ਗਈ ਸੀ। ਪਰ ਇਹ ਵੈਕਸੀਨ ਇਫੈਕਟਿਵ ਯੂਜ਼ ਕਰਨ ਕਰਕੇ ਇਹ ਬਿਮਾਰੀ ਕੰਟਰੋਲ 'ਚ ਆ ਗਈ ਆ। ਨਾਲੇ ਆਪਾਂ ਜਦੋਂ ਬੱਚਾ ਜੰਮਦਾ ਆ ਉਦੋਂ ਵੀ ਆਪਾਂ ਕਈ ਕਿਸਮ ਦੇ ਵੈਕਸੀਨਸ ਲਾਉਂਦੇ ਆ ਬੱਚਿਆਂ ਨੂੰ, ਜਿਹੜੀਆਂ ਕਈ ਖਤਰਨਾਕ ਬਿਮਾਰੀਆਂ ਤੋਂ ਕੰਟਰੋਲ ਕਰਨ ਵਾਸਤੇ। ਸੋ ਇਹ ਵੈਕਸੀਨ ਕੋਈ ਨਵੀਂ ਚੀਜ਼ ਨਹੀਂ ਹੈਗੀ।
फिर वैक्सीन किस तरह काम करती है? वैक्सीन हुंदा कि ये आपां अपनी इम्यून सिस्टम नूं एक वायरस का नमूना दिखाना है। अच्छा, वो फिर अपना जी बॉडी आ उस वायरस के नमूने के अगेंस्ट एंटीबॉडीज बनाउंदियां है। ਜਦੋਂ फिर असली वायरस आउंदा है अपने ऑलरेडी एंटीबॉडीज बनिया होंदियां ते वो बहुत जल्दी वो वायरस नूं कंट्रोल कर लैंदियां है। दैट्स वाई ये इना इफेक्टिव आ। जिस तरह हुण आपां तुहानूं मैं मिसाल दे देना कि जिस तरह कोई बदमाश आ, ਉਹਦੀ ਆਪਾਂ फोटो देनी है पुलिस स्टेशन ਨੂੰ। ਜਦੋਂ पुलिस स्टेशन ਨੂੰ फोटो ਦਿੱਤੀ, पुलिस ਨੂੰ पता लग गया हाँ आ बदमाश की शक्ल इस तरह की है। फिर जो उन्होंने बदमाश दिखूगा वो बदमाश को फड़ लेंगे। सो वैक्सीन भी सिमिलर फंक्शन करता है। अच्छा, तो हुण अपने हांगकांग दे विच अपने कोल 2 किस्म के वैक्सीन्स है जिहड़े आपां लवा सकते हैं। दोने सेफ या दोने इफेक्टिव आ। पहला वैक्सीन जिहड़ा हैगा साइनोवैक वैक्सीन, ये चाइना दे विच बनदा आ ते इहदी जिहड़ी टैक्नोलॉजी हैगी आ ਉਹਦੇ ਵਿੱਚ वायरस ਨੂੰ मार के ते इंजैक्ट करदे आ। बिकॉज वायरस मरिया ਹੁੰਦਾ, कोई खतरा नहीं हैगा, कोविड होने का चांसिस कोई नहीं हैगा। फिर जिहड़ा दूसरा जिहड़ा हैगा वैक्सीन ਉਹਨੂੰ ਕਹਿੰਦੇ ਆ BioNTech वैक्सीन। ये जर्मनी ਦੇ ਵਿੱਚ ਬਣਦਾ ਆ। ਇਹ ਜਿਹੜੀ ਹੈਗੀ ਆ ਆਪਣੇ वायरस का एक मैसेंजर RNA आ, वो आपां जानी कि छोटा जिहा RNA आ वो बॉडी दे विच इंजैक्ट करदे आ ते वो फिर जाके वायरस दी स्पाइक प्रोटीन्स बनाउंदी ते वो तो एंटीबॉडीज बनदियां आ। फिर जो वायरस आउंदा ते फिर वो एंटीबॉडीज उहनूं वायरस नूं न्यूट्रलाइज कर दिंदियां आ। ते ਜਿਹੜੇ ਵੈਕਸੀਨਸ ਆ, ਆਮ ਵੈਕਸੀਨਸ 2 ਜਾਂ 3 ਡੋਜ਼ਸ ਲਾਉਣੇ ਪੈਂਦੇ ਆ। ਬਿਕੋਜ਼ ਪਹਿਲਾ ਵੈਕਸੀਨ ਹੁੰਦਾ ਐਂਟੀਬॉडी ਬਣਾਉਣ ਵਾਸਤੇ, ਫਿਰ ਦੂਜਾ ਵੈਕਸੀਨ ਹੁੰਦਾ ਉਹ ਜਿਸ ਤਰ੍ਹਾਂ ਪ੍ਰੈਕਟਿਸ ਨਹੀਂ ਹੁੰਦੀ ਆਪਣੀ ਬॉडी ਦੇ ਮੈਮਰੀ ਸੈਲਸ ਬਣਾਉਣ ਵਾਸਤੇ। ਤੇ ਇਸ ਵਾਇਰਸ ਦੇ ਇਸ ਵੈਕਸੀਨ ਦੇ ਵੀ 2 ਡੋਜ਼ਸ ਦੋਨੋਂ ਵੈਕਸੀਨ ਦੇ 2 ਡੋਜ਼ਸ ਲਾਉਣੇ ਪੈਂਦੇ ਆ। ਜਿਹੜਾ ਸਾਈਨੋਵੈਕ ਵੈਕਸੀਨ ਹੈਗਾ ਆ, ਇਹਦੇ 2 ਡੋਜ਼ਸ ਹੈਗੇ ਆ। पहले डोज ते दूसरा डोज है 28 दिनों बाद। ते जेड़ा BioNTech वैक्सीन है पहला डोज है ते दूजा डोज है 21 दिनों बाद। ते तुसी जदों बुकिंग करते हैं तुहानूं दोने अपॉइंटमेंट्स सेम डेट ते मिल जांदियां हैं। सो कोई वरी नहीं हैगी कि दूजे दी अपॉइंटमेंट मिलूगी कि नहीं मिलूगी। अच्छा, ये इंफॉर्मेशन हैगी अपने ਜਿਹੜੇ ਹੈਗੇ ਆ ਸ਼ਾਇਦ ਆਪਣੇ ਆਡੀਅנס ਮੁਸਲਿਮਸ ਵੀ ਹੋਣ, ਉਹਨਾਂ ਵਾਸਤੇ ਇਨਫੋਰਮੇਸ਼ਨ ਹੈਗੀ ਆ ਕਿ ਜਿਹੜਾ ਸਾਈਨੋਵੈਕ ਆ ਕਰੋਨੋਵੈਕ, ਜਿਹੜਾ ਚਾਈਨਾ ਦਾ ਵੈਕਸੀਨ ਹੈਗਾ, ਇਹਨੂੰ ਹਲਾਲ ਸਰਟੀਫਾਈਡ ਵੈਕਸੀਨ ਆ। ਪਰ ਜਿਹੜਾ BioNTech ਦਾ ਵੈਕਸੀਨ ਹੈ ਜਿਹੜਾ ਜਰਮਨੀ ਵਾਲਾ ਹੈਗਾ, ਇਹਨੂੰ ਅਜੇ ਹਲਾਲ ਸਰਟੀਫਿਕੇਟ ਨਹੀਂ ਮਿਲਿਆ। अच्छा, तो ਜਿਹੜਾ ਆਪਣਾ ਜਿਹੜਾ ਇਹ ਹੈਗਾ ਪ੍ਰੋਗਰਾਮ ਹੈਗਾ ਆ ਜਿਹੜਾ COVID-19 ਵੈਕਸੀਨ ਦਾ, ਇਹ ਗਵਰਨਮੈਂਟ ਨੇ ਫ੍ਰੀ ਆਫ ਚਾਰਜ ਆ, ਕੋਈ ਖਰਚਾ ਨਹੀਂ ਹੈਗਾ। ਤੇ ਨਾਲੇ ਤੁਹਾਨੂੰ ਕੋਈ ਵਰੀ ਨਹੀਂ ਹੈਗੀ, ਗਵਰਨਮੈਂਟ ਨੇ ਆਲਰੇਡੀ ਸਾਰੇ ਵੈਕਸੀਨਸ ਪ੍ਰੋਕਿਊਰ ਕਰਨ ਵਾਸਤੇ ਕੀਤੇ ਆ ਤੇ ਹਰ ਇੱਕ ਨੂੰ ਲੱਗੂਗਾ। ਪਰ ਗੱਲ ਹੈਗੀ ਹੈ ਕਿ ਸਟੇਜਸ ਤੇ ਲੱਗਣਾ ਹੋਣ ਹੈਗੀਆਂ ਪ੍ਰਾਇਓਰਟੀ ਗਰੁੱਪਸ, पर हौली हौली जो लग गई तो हर एक चांस मिलूगा वैक्सीन लाने का। फिर वैक्सीन कितने लग सकता है, जेडे है काफ़ी कन्वीनियंट बनाया अपनी गवर्नमेंट ने लाने वास्ते, काफ़ी सेंटर्स है। सो पहले है कम्यूनिटी वैक्सीनेशन सेंटर्स, दूजे है जनरल आउट पेशेंट क्लिनिक्स हॉस्पिटल अथॉरिटी के, नाले जेडे डेजिग्नेटेड क्लिनिक्स डिपार्टमेंट ऑफ हैल्थ दे। ਤੇ ਤੁਸੀਂ ਕਈ ਜਿਹੜੇ ਪ੍ਰਾਈਵੇਟ ਕਲੀਨਿਕ ਜਿਨ੍ਹਾਂ ਨੇ ਇਹ ਸਕੀਮ ਨੂੰ ਜੁਆਇਨ ਕੀਤਾ ਆ, ਤੁਸੀਂ ਉਹਨਾਂ ਕੋਲ ਵੀ ਇਹ ਲਵਾ ਸਕਦੇ ਆ। ਤੇ ਬਾਕੀ ਜਿਹੜੇ ਬਜ਼ੁਰਗ ਰਹਿੰਦੇ ਆ ਕੇਅਰ ਹੋਮਸ ਜਾਂ ਨਰਸਿੰਗ ਹੋਮਸ, ਉਹ ਉੱਥੇ ਵੀ ਉਹਨਾਂ ਨੇ ਫੈਸਿਲਿਟੇਟ ਕੀਤਾ ਉਸ ਜਗ੍ਹਾ ਤੇ ਲਾਉਣ ਵਾਸਤੇ। ਸੋ ਆਹ ਦੀ ਹੁਣ ਤੁਹਾਨੂੰ ਥੋੜੀ ਇਨਫੋਰਮੇਸ਼ਨ ਦੇਣਾ ਜਿਹੜੇ ਹੈਗੇ ਆ
ਕਮਿਊਨਿਟੀ ਵੈਕਸੀਨੇਸ਼ਨ ਸੈਂਟਰਸ ਹੈ ਨਾ, ਇਹ ਹਰ ਇੱਕ 18 ਡਿਸਟ੍ਰਿਕਟ ਦੇ ਵਿੱਚ ਬਣੇ ਹੈਗੇ ਆ। ਸੋ ਬਹੁਤ ਕਨਵੀਨੀਅੰਸ ਹੈਗੀ ਆ, ਤੁਹਾਡੇ ਘਰ ਦੇ ਲਾਗੇ ਜ਼ਿਆਦਾ ਚਿਰ ਜਾਂ ਸਕੂਲ ਦੇ ਲਾਗੇ ਜਾਂ ਵਰਕ ਪਲੇਸ ਦੇ ਲਾਗੇ ਆ। ਅੱਛਾ, ਤੇ ਇਹਨਾਂ ਦੇ ਓਪਨਿੰਗ ਆਵਰਸ ਵੀ ਕਾਫੀ ਲੰਮੇ ਆ, ਸਵੇਰੇ 8 ਵਜੇ ਤੋਂ ਲੱਗ ਕੇ ਸ਼ਾਮ ਦੇ 8 ਵਜੇ ਤੱਕ ਹੈਗਾ ਆ, ਤੇ ਐਵਰੀਡੇ ਛੁੱਟੀ ਦੇ ਵਿੱਚ ਵੀ ਖੁੱਲੇ ਆ। ਪਰ ਉਹਨਾਂ ਆ ਕਿ ਸਿਰਫ 1:30 ਵਜੇ ਤੋਂ ਲੱਗ ਕੇ 2:30 ਵਜੇ ਤੱਕ ਬੰਦ ਕਰਦੇ ਆ ਐਵਰੀਡੇ ਸਫਾਈ ਕਰਨ ਵਾਸਤੇ। ਪਰ ਇੱਕ ਤੁਹਾਨੂੰ ਜਦੋਂ ਬੁੱਕ ਕਰਨ ਲੱਗਿਆ ਇੱਕ ਚੀਜ਼ ਦਾ ਤੁਹਾਨੂੰ ਧਿਆਨ ਦੇਣਾ ਪੈਣਾ ਕਿ ਇੱਕ ਸੈਂਟਰ ਦੇ ਵਿੱਚ ਇੱਕ ਕਿਸਮ ਦਾ ਵੈਕਸੀਨ ਲੱਗਦਾ ਆ। ਇਹ ਤੁਹਾਨੂੰ ਧਿਆਨ ਦੇਣਾ ਪਊਗਾ ਕਿ ਹੁਣ ਆਪਾਂ ਵੀ ਸੁਣਦੇ ਨਿਊਜ਼ ਦੇ ਵਿੱਚ ਲੋਕੀ ਉਹ ਬੁੱਕ ਕਰਕੇ ਤੇ ਗਲਤ ਸੈਂਟਰ ਚਲੇ ਜਾਂਦੇ ਆ, ਤੇ ਫਿਰ ਉਹ ਥੋੜਾ ਜਿਹਾ ਮਿਸਅੰਡਰਸਟੈਂਡਿੰਗ ਹੋ ਜਾਂਦੀ ਆ। ਸੋ ਇਹਦਾ ਥੋੜਾ ਧਿਆਨ ਕਰਨਾ ਕਿ ਜੇ ਤੁਸੀਂ ਬੁੱਕ ਕਰਨਾ ਕਿਹੜਾ ਵੈਕਸੀਨ ਲਾਉਣਾ ਤੇ ਉਹ ਉਸ ਸੈਂਟਰ ਨੂੰ ਚੂਜ਼ ਉਹ ਕਰਨਾ ਪਊਗਾ, ਬਿਕੋਜ਼ ਇੱਕ ਸੈਂਟਰ ਦੇ ਵਿੱਚ ਇੱਕ ਕਿਸਮ ਦਾ ਵੈਕਸੀਨ ਲੱਗਦਾ ਆ। ਫਿਰ ਨਾਲ ਬੁਕਿੰਗ ਵੀ ਬਹੁਤ ਕਨਵੀਨੀਅੰਟ ਹੈਗੀ ਆ, 24 ਘੰਟੇ ਆਨਲਾਈਨ ਬੁਕਿੰਗ ਹੈਗੀ ਆ। ਵੈਬਸਾਈਟ ਹੈਗੀ ਆ www.covidvaccine.gov.hk। ਤੁਸੀਂ ਇੱਥੇ ਜਾਓਗੇ ਤੇ ਉਹ ਤੁਹਾਨੂੰ ਠਹਿਰ ਕੇ ਦੱਸਾਂਗੇ ਤੇ ਕਿਸ ਤਰ੍ਹਾਂ ਬੁੱਕ ਕਰਨਾ, ਤੇ ਉੱਥੇ ਜਾਓਗੇ ਤਾਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਉੱਥੋਂ ਮਿਲ ਜੂਗੀ ਬੁਕਿੰਗ ਵਾਸਤੇ। ਕਨਵੀਨੀਅੰਟ ਹੈ, ਤੁਹਾਨੂੰ ਡੇਟ ਚੂਜ਼ ਕਰਨੀ ਦੇਣਗੇ, ਟਾਈਮ ਚੂਜ਼ ਕਰਨਾ। ਅੱਛਾ, ਤੇ ਹੁਣ ਜਿਸ ਤਰ੍ਹਾਂ ਕਈ ਲੋਕੀ ਕਹਿਣਗੇ ਅਸੀਂ ਤਾਂ ਕੰਪਿਊਟਰ ਇੰਨਾ ਵਰਤਣਾ ਨਹੀਂ ਜਾਣਦੇ ਜਾਂ ਕੰਪਿਊਟਰ ਨਹੀਂ ਹੈਗਾ ਜਾਂ ਕੋਈ ਬਜ਼ੁਰਗ ਆ ਕਿਸ ਤਰ੍ਹਾਂ ਬੁੱਕ ਕਰਨਾ ਆ, ਉਹ ਵੀ ਗਵਰਨਮੈਂਟ ਨੇ ਫੈਸਿਲਿਟੇਟ ਕੀਤਾ ਕਿ ਤੁਸੀਂ ਪੋਸਟ ਆਫਿਸ ਦੇ ਵਿੱਚ ਜਾ ਸਕਦੇ ਆ, ਜਾਂ ਜਿਹੜੇ ਆਪਣੇ ਗਵਰਨਮੈਂਟ ਹੀ ਘਰ ਆ ਇਹਨਾਂ 'ਚ ਜਿਹੜੇ ਤੁਹਾਡੇ ਥੱਲੇ ਮੈਨੇਜਮੈਂਟ ਆਫਿਸਿਸ ਹੁੰਦੇ ਆ, ਉਹ ਵੀ ਤੁਹਾਡੀ ਉੱਥੇ ਜਾਓ, ਉਹ ਤੁਹਾਡੀ ਹੈਲਪ ਕਰਕੇ ਕਰਨ ਵਾਸਤੇ ਬੁਕਿੰਗ ਕਰ ਦੇਣਗੇ। ਤੇ ਨਾਲੇ ਹੋਰ ਵੀ ਗਵਰਨਮੈਂਟ ਨੇ ਫੈਸਿਲਿਟੇਟ ਕੀਤਾ ਕਿ ਜਿਸ ਤਰ੍ਹਾਂ ਕਿਸੇ ਕੋਈ ਬਜ਼ੁਰਗ ਆ 70 ਜਾਂ 70 ਸਾਲ ਤੋਂ ਉੱਪਰ ਆ, ਉਹਦੇ ਨਾਲ ਸੇਮ ਟਾਈਮ ਤੇ ਤੁਸੀਂ 2 ਜਾਣੇ ਹੋਰ ਬੁੱਕ ਕਰ ਸਕਦੇ ਜਿਹੜੇ ਉਹਨੂੰ ਘਰ ਜਿਹੜਾ ਉਹਦਾ ਖਿਆਲ ਰੱਖਦੇ ਆ। ਸੋ ਤੁਹਾਡੇ 'ਚ ਕੋਈ ਬਜ਼ੁਰਗ ਹੋਵੇ ਤੇ ਨਾਲ ਤੁਸੀਂ ਕਈ ਯੰਗ ਬੰਦੇ ਜਾਂ ਫੈਮਿਲੀ ਦੇ ਵਿੱਚ ਜਿਹੜਾ ਬਜ਼ੁਰਗ ਦਾ ਧਿਆਨ ਰੱਖਦਾ ਜਾਂ ਕੋਈ ਮੇਡ ਜਾਂ ਹੈਲਪਰ ਧਿਆਨ ਰੱਖਦੀ ਆ, ਤੁਸੀਂ ਸੇਮ ਟਾਈਮ ਤੇ ਬੁੱਕ ਕਰ ਸਕਦੇ ਆ। ਪਰ ਬੁਕਿੰਗ ਜ਼ਰੂਰ ਉਹ ਬੁਕਿੰਗ ਦੇ ਵਿੱਚ ਉਹਨਾਂ ਦਾ ਨਾਮ ਜ਼ਰੂਰ ਪਾਉਣਾ ਪਊਗਾ ਕਿ ਸੇਮ ਟਾਈਮ 'ਚ ਬੁੱਕ ਕਰਕੇ ਤੇ ਫਿਰ ਤਿੰਨਾਂ ਬੰਦਿਆਂ ਦਾ ਵੈਕਸੀਨ ਲੱਗ ਸਕਦਾ ਹੈ। ਹੁਣ ਇਹ ਛੋਟਾ ਜਿਹਾ ਵੀਡੀਓ ਹੈਗਾ ਜਿਹੜਾ ਆਪਾਂ ਨੂੰ ਬੁਕਿੰਗ ਦਾ ਪ੍ਰੋਸੀਜਰ ਤੁਹਾਨੂੰ ਦੱਸੇਗਾ। The government set up community vaccination centers in all 18 districts in Hong Kong to provide COVID-19 vaccinations for members of the public. You must make a reservation on the thematic website www.covidvaccine.gov.hk 24-hour booking system for the time and location of the vaccination if you wish to take vaccination at the community vaccination centers. For a smoother booking experience, press Booking Status first to check remaining quota of different centers. Please be reminded the booking session will expire in 30 minutes and queuing time is not counted. Press Book Vaccination on the thematic website to start. You may need to queue in the waiting area depending on the number of people in the booking system. Please be patient and wait according to the instructions. Choose the type of vaccine you prefer when you start. Read the notes for vaccine and appointment, and you can start the booking after agreeing to the terms of the personal information collection statement. Please input identity document number and date of birth. If the day and month are not shown on your identity document, please choose Not Applicable. Then confirm the priority group you belong to. Please read the vaccination consent form carefully. When consent is given, you can choose whether to join the e-health or not. Input your personal information, including name and telephone number, which can receive local SMS message. Please enter the telephone number carefully to receive the appointment confirmation SMS and the SMS reminder sent 1 day before the vaccination day. If you cannot provide a telephone number which can receive local SMS message, please enter other contact number. Your booking will not be affected, but you will not receive any SMS notifications. Elderly people over 70 can be accompanied by not more than 2 carers for vaccination.
Please fill in the number of carers and their personal information in the same booking. Fill in 0 in the number of carers field if vaccination is not needed. Individuals are required to receive 2 doses of the same vaccine type, and the appointment for both doses should be made at the same time. Please select vaccination place, date, and time for first dose, and then book your second dose. The next step is to verify the inputted information. You must press confirm to submit the booking application. The system will display a confirmation web page with a reference number, and you have made the booking successfully. To confirm your booking, you can save or print the page for record. You will also receive an SMS notification showing your booking information. Please bring along your identity document, proof for your priority group, and the confirmation page of your successful booking or SMS to the Community Vaccination Center when you receive your vaccination. Please note that each identity document number can only book a set of first dose and second dose time slots. If you want to change the appointment, you need to cancel the old appointment and book it afresh. ਹਾਂਜੀ ਸੋ ਇਹ ਵੀਡੀਓ ਸੀਗਾ ਅੰਗਰੇਜ਼ੀ ਦੇ ਵਿੱਚ ਸੀਗਾ ਥੋੜਾ ਤੇਜ਼ ਵੀ ਬੋਲਦਾ ਸੀਗਾ ਤੇ ਮੇਨ ਗੱਲ ਹੈਗੀ ਹੈ ਕਿ ਤੁਸੀਂ ਉਹ ਵੈਬਸਾਈਟ ਤੇ ਜਾਓਗੇ ਤੇ ਸਟੈਪ ਬਾਏ ਸਟੈਪ ਤੁਸੀਂ ਬੁੱਕ ਕਰ ਸਕਦੇ ਆ ਅੱਛਾ ਤੇ ਆਹ ਟੌਪਿਕ ਹੈਗਾ ਜਿਹੜਾ ਆਪਾਂ ਸਾਰੇ ਮੇਨ ਗੱਲ ਹੈਗੀ ਕਿ ਸਾਈਡ ਇਫੈਕਟਸ ਕਿਹੜੇ ਆ ਜਿਹੜੇ ਸਾਰਿਆਂ ਦੀ ਜਿਹੜਾ ਕੰਸਰਨ ਇਹੋ ਹੈਗਾ ਆ ਅੱਛਾ ਬਿਕੋਜ਼ ਆਪਾਂ ਸੋਸ਼ਲ ਮੀਡੀਆ ਤੇ ਜਾਂ ਨਿਊਜ਼ ਦੇ ਵਿੱਚ ਵੀ ਆਉਂਦਾ ਤੇ ਕਈ ਵਾਰੀ ਘਬਰਾ ਜਾਂਦੇ ਆ ਮੇਨਲੀ ਹੈਗਾ ਕਿ ਇਹ ਵੈਕਸੀਨ ਜਿਹੜੇ ਬਹੁਤ ਜ਼ਿਆਦਾ ਤਰ੍ਹਾਂ ਲੋਕਾਂ ਨੂੰ ਟੀਕਾ ਲੱਗਿਆ ਕੋਈ ਪਤਾ ਵੀ ਨਹੀਂ ਲੱਗਣਾ ਯਾਨੀ ਕਿ 9 ਚੋਂ 10 ਨੂੰ 10 ਚੋਂ 9 ਨੂੰ ਪਤਾ ਵੀ ਨਹੀਂ ਲੱਗਣਾ ਕਿ ਟੀਕਾ ਲੱਗਿਆ ਨਹੀਂ ਲੱਗਿਆ ਜਸਟ ਨਾਰਮਲ ਕੁਝ ਵੀ ਨਹੀਂ ਹੋਣਾ ਅੱਛਾ ਫਿਰ ਥੋੜੇ ਹੈਗੇ ਯਾਨੀ ਕਿ 10 ਚੋਂ ਇੱਕ ਅੱਧੇ ਨੂੰ ਹਨਾ ਤੇ ਉਹ ਬੜੇ ਮਾਈਲਡ ਸਿੰਪਟਮਸ ਹੋਣੇ ਆ ਚਾਂਸਸ ਹੈਗੇ ਆ ਅੱਛਾ ਉਹ ਕੀ ਹੈਗੇ ਆ ਕਿ ਥੋੜਾ ਜਿਹਾ ਬੁਖਾਰ ਥਕਾਵਟ ਸਿਰ ਪੀੜ ਜਾਂ ਜਿੱਥੇ ਟੀਕਾ ਲੱਗਿਆ ਉਹਦੀ ਜਗ੍ਹਾ ਤੇ ਥੋੜੀ ਜੀ ਦਰਦ ਜਾਂ ਥੋੜਾ ਜਿਹਾ ਸੁੱਜੂਗਾ ਯਾਨੀ ਕਿ ਕੋਈ ਸੀਰੀਅਸ ਜਾਂ ਘਬਰਾਉਣ ਵਾਲੀ ਕੋਈ ਇਸ਼ੂ ਨਹੀਂ ਹੈਗਾ ਪਰ ਬਹੁਤ ਰੇਅਰਲੀ ਬਹੁਤ ਥੋੜੇ ਲੋਕਾਂ ਨੂੰ ਹਾਂ ਹੁੰਦਾ ਆ ਚਾਂਸਸ ਕਿ ਥੋੜਾ ਜਿਹਾ ਜ਼ਿਆਦਾ ਸੀਰੀਅਸ ਸਾਈਡ ਇਫੈਕਟ ਦਾ ਅੱਛਾ ਜਿਸ ਤਰ੍ਹਾਂ ਕਿ ਇੱਕ ਜਿਹੜਾ ਕਾਮਨ ਸੀਰੀਅਸ ਸਾਈਡ ਇਫੈਕਟ ਹੈਗਾ ਜਿਹੜੀ ਕਿ ਐਲਰਜੀ ਯਾਨੀ ਕਿ ਕਾਫੀ severe ਐਲਰਜੀ ਦੇ ਚਾਂਸਸ ਹੈਗੇ ਆ ਯਾਨੀ ਉਹਦੇ ਚਾਂਸਸ ਇਹ ਐਲਰਜੀ ਦਾ ਇਹ ਹੁੰਦਾ ਕਿ ਜਦੋਂ ਟੀਕਾ ਲਾਇਆ ਵਿਦਿਨ 15 ਮਿੰਟ to 1 hour ਪਤਾ ਲੱਗ ਜਾਂਦਾ ਆ 1 ਘੰਟੇ ਅੰਦਰ ਕੁਝ ਨਹੀਂ ਹੋਇਆ ਫਿਰ ਐਲਰਜੀ ਦੇ ਚਾਂਸਸ ਬਹੁਤ ਘੱਟ ਹੁੰਦੇ ਆ ਤੁਸੀਂ ਦੇਖਿਆ ਹੀ ਆ ਜਦੋਂ ਮਤਲਬ ਕੱਟਾ ਨੱਕ ਨੂੰ ਚੜੇ ਜ਼ੁਕਾਮ ਉਸੇ ਵੇਲੇ ਹੋ ਜਾਂਦਾ ਜਾਂ ਹਨਾ ਸੇਮ ਆ ਅੱਛਾ ਇਸ ਕਰਕੇ ਜਦੋਂ ਆਪਾਂ ਤੁਹਾਡਾ ਜਦੋਂ ਲੱਗੂਗਾ ਵੈਕਸੀਨ ਉੱਥੇ 15 ਮਿੰਟ ਤੋਂ ਅੱਧਾ ਘੰਟਾ ਉੱਥੇ ਵਿੱਚ ਬਹਿਣਾ ਪਊਗਾ ਤੇ ਦੇਖਣ ਵਾਸਤੇ ਕਿ ਕੋਈ ਐਲਰਜੀਕ ਰਿਐਕਸ਼ਨ ਹੋਈ ਕਿ ਨਹੀਂ ਹੋਊਗੀ ਤੇ ਉੱਥੋਂ ਜਿਹੜੇ ਸਟਾਫ ਟ੍ਰੇਨਡ ਸਟਾਫ ਹੈਗੇ ਉਹ ਤੁਹਾਡੇ ਮੈਨੇਜ ਕਰ ਸਕਣਗੇ ਤੇ ਯਾਨੀ ਕਿ ਐਲਰਜੀ ਦੇ ਦੇਖੋ ਸਿੰਪਟਮਸ ਕਿਹੜੇ ਹੁੰਦੇ ਆ ਰੈਸ਼ ਹੁੰਦਾ ਆ ਅੱਛਾ ਜਾਂ ਮੂੰਹ ਸੁੱਜ ਗਿਆ ਹੱਥ ਸੁੱਜ ਗਏ ਹਨਾ ਜਾਂ ਸਾਹ ਦੀ ਤਕਲੀਫ ਹਨਾ ਫਿਰ ਇਹੋ ਜਿਹੀ ਹੋਣ ਤੇ ਫਿਰ ਉੱਥੇ ਮੈਨੇਜ ਕਰਨਗੇ ਜਾਂ ਕਈ ਵਾਰੀ ਫਿਰ ਹਸਪੀਟਲ ਜਾਣਾ ਪਊਗਾ ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਦੋਂ ਹੁਣ ਟੀਕਾ ਲੱਗ ਗਿਆ ਅੱਛਾ ਤੇ ਤੁਹਾਨੂੰ ਮਤਲਬ ਕਿ ਤੁਹਾਨੂੰ ਦੱਸਿਆ ਵੀ ਬਹੁਤੇ ਲੋਕਾਂ ਦਾ ਕੁਝ ਨਹੀਂ ਹੋਣਾ ਕੁਝ ਹੁੰਦਾ ਵੀ ਨਹੀਂ ਗਾ ਅੱਛਾ ਬਹੁਤ ਜ਼ਿਆਦਾ ਸੇਫ ਆ ਅੱਛਾ ਥੋੜੇ ਜਿਸ ਤਰ੍ਹਾਂ ਤੁਸੀਂ ਗਏ ਕਰ ਥੋੜਾ ਬੁਖਾਰ ਹੋ ਗਿਆ ਥੋੜਾ ਜਿਹਾ ਸਿਰ ਦਰਦ ਹੋਣ ਲੱਗ ਗਿਆ ਜਾਂ ਟਾਇਰਡਨੈਸ ਆ ਮੇਨ ਗੱਲ ਹੈਗੀ ਰੈਸਟ ਕਰੋ ਪਾਣੀ ਪੀਓ ਪਲੈਂਟੀ ਆਫ ਪਾਣੀ ਹੈ ਨਾ ਤੇ ਉਹਦੇ ਨਾਲ ਫਰਕ ਪੈ ਜਾਊਗਾ ਅੱਛਾ ਅਗਰ ਜਾਨੀ ਕਿ ਸਿੰਪਟਮਸ ਨਹੀਂ ਹਟੇ ਸਿੰਪਟਮਸ ਵੱਧਦੇ ਜਾਂਦੇ ਆ ਜਾਂ ਤੁਹਾਨੂੰ ਆਪ ਬਹੁਤ ਜਿਹੜੀ ਘਬਰਾਹਟ ਹੈਗੀ ਆ ਵਰੀ ਹੈਗੀ ਆ ਤੁਸੀਂ ਆਪਣੇ ਫੈਮਿਲੀ ਡਾਕਟਰ ਦੇ ਨਾਲ ਸਲਾਹ ਕਰ ਸਕਦੇ ਆ ਅੱਛਾ ਤੇ ਉਹ ਜਿਹੜਾ ਫੈਮਿਲੀ ਡਾਕਟਰ ਦਾ ਮੈਕੈਨਿਜ਼ਮ ਵੀ ਹੈਗਾ ਆ ਜਿੱਥੇ ਉਹ ਜਦੋਂ ਉਹਨੇ ਦੇਖਿਆ ਕਿ ਵਾਕਿਆ ਹਾਂ ਇਹ ਵੈਕਸੀਨ ਕਰਕੇ ਹੈਗਾ ਆ ਇਸ਼ੂ ਹੈ ਨਾ ਤੇ ਉਹ ਜਿਹੜੇ ਡਿਪਾਰਟਮੈਂਟ ਆਫ ਹੈਲਥ ਆ ਉਹਦੇ ਨਾਲ ਦੱਸ ਦਿੰਦੇ ਆ ਤੇ ਫਿਰ ਉਹ ਰਿਕਾਰਡ ਰੱਖਦੇ ਕਿ ਕਿੰਨੇ ਲੋਕਾਂ ਨੂੰ ਸਾਈਡ ਇਫੈਕਟਸ ਹੋਏ ਆ
ਹੁਣ ਆ ਜਿਹੜੀ ਸਲਾਈਡ ਹੈਗੀ ਆ ਕਿ ਇਹ ਥੋੜੀ ਜਿਹੀ ਤੁਹਾਨੂੰ ਤਸੱਲੀ ਦੇਣ ਵਾਸਤੇ ਹੈਗੀ ਆ। ਹੁਣ ਜਿਸ ਤਰ੍ਹਾਂ ਵੀ ਕਰੋਨਾ ਵਾਇਰਸ ਜਿਹੜਾ ਸਾਈਨੋਵੈਕ ਆ ਵੈਕਸੀਨ ਜਿਹੜਾ ਚਾਈਨਾ ਵਾਲਾ ਆ, ਇਹ ਚੌਥੇ ਮਹੀਨੇ ਦੀ 4 ਤਰੀਕ ਤੀਕਰ 4 ਲੱਖ ਤੋਂ ਉੱਪਰ ਬੰਦਿਆਂ ਨੂੰ ਲੱਗ ਚੁੱਕਿਆ ਆ। ਅੱਛਾ, ਤੇ ਤੁਸੀਂ ਦੇਖੋਗੇ ਸਾਈਡ ਇਫੈਕਟ ਸਿਰਫ 1000 ਬੰਦੇ ਦੇ ਲਾਗੇ ਚਾਗੇ ਆ, ਇਹ ਚ ਜਾਨੀ ਕਿ ਮੋਸਟਲੀ ਇਹ ਮਾਈਨਰ ਆ। ਅੱਛਾ, ਤੇ ਤੁਸੀਂ ਦੇਖੋਗੇ 1% ਤੋਂ ਚਾਂਸਸ ਘੱਟ ਆ ਓਵਰਆਲ। ਅੱਛਾ, ਤੇ ਜਿਹੜਾ ਹੈਗਾ BioNTech ਦਾ ਜਰਮਨ ਵਾਲਾ ਵੈਕਸੀਨ, ਇਹ 1.5 ਲੱਖ ਬੰਦੇ ਨੂੰ ਲੱਗ ਚੁੱਕਿਆ ਚੌਥੇ ਮਹੀਨੇ ਦੀ 4 ਤਰੀਕ ਦੀ। ਅੱਛਾ, ਇਹਦੇ ਤੁਸੀਂ ਦੇਖੋਗੇ ਸਿਰਫ ਅਰਾਊਂਡ 400 ਬੰਦਿਆਂ ਨੂੰ ਸਾਈਡ ਇਫੈਕਟਸ ਹੋਏ ਆ, ਉਹ ਵੀ 0.25% ਆ, ਉਹ ਵੀ ਲੈਸ ਦੈਨ 1% ਆ। ਸੋ ਦੇਖੋ ਕਿ ਕਾਫੀ ਸੇਫ ਹੈਗਾ ਆ। ਅੱਛਾ, ਤੇ ਜਿਹੜੇ ਤੁਹਾਨੂੰ ਦੱਸਿਆ ਕਿ ਜਿਸ ਤਰ੍ਹਾਂ ਮਤਲਬ ਥੋੜੇ ਜਿਹੇ ਉਹ ਪਹਿਲਾਂ ਮੈਂ ਦੱਸਿਆ ਸਭ ਤੋਂ ਕਾਮਨ ਤਾਂ ਮਾਮੂਲੀ ਸਿੰਪਟਮਸ ਹੈਗੇ, ਪਰ ਥੋੜੇ ਜਿਹੇ ਉਹ ਤੋਂ ਸੀਰੀਅਸ ਕਿਹੜੇ ਸਿੰਪਟਮਸ ਜਿਹੜੇ ਹੈਗੇ ਆ ਦੋਨਾਂ ਟੀਕਿਆਂ ਦੇ ਸਿਮਿਲਰ ਆ, ਜਾਨੀ ਕਿ ਚੱਕਰ ਆਉਣ ਲੱਗ ਪਏ, ਛਾਤੀ 'ਚ ਕੋਈ ਦਰਦ ਹੋਣ ਲੱਗ ਪਈ, ਦਿਲ ਦੀ ਧੜਕਣ ਵੱਧ ਗਈ, ਅੱਛਾ, ਜਾਂ ਰੈਸ਼ ਹੋ ਗਿਆ, ਸਿਰ ਪੀੜ, ਹਨਾ। ਤੁਹਾਨੂੰ ਦੱਸਿਆ ਇਹੋ ਜਿਹੇ ਸਿੰਪਟਮ, ਤੇ ਇਹੋ ਜਿਹੇ ਸਿੰਪਟਮ ਹੋਣ ਤੁਸੀਂ ਫਿਰ ਆਪਣੇ ਜਿਹੜੇ ਹੈਗੇ ਆ ਫੈਮਿਲੀ ਡਾਕਟਰ ਆ ਉਹਦੇ ਨਾਲ ਸਲਾਹ ਕਰ ਸਕਦੇ ਆ। ਅੱਛਾ, ਤੇ ਉਹ ਫਿਰ ਤੁਹਾਨੂੰ ਦੱਸੂਗਾ ਵੀ ਕੀ ਕਰਨਾ ਹੈ। ਅੱਛਾ, ਤੇ ਆ ਹੈਗਾ ਇਹ ਤੁਸੀਂ ਬਾਹਰ ਚਾਰਟ ਹੈਗਾ ਕਿ ਕਿੰਨੇ ਲੋਕ ਹਸਪੀਟਲ ਦੇ ਵਿੱਚ ਦਾਖਲ ਹੋਏ ਆ ਵੈਕਸੀਨ ਲਾਉਣ ਤੋਂ ਬਾਅਦ ਵਿੱਚ। ਹੁਣ ਤੁਸੀਂ ਆਪਾਂ ਦੇਖਿਆ ਆ ਕਿ 5.5 ਲੱਖ ਬੰਦਿਆਂ ਨੂੰ ਟੀਕਾ ਲੱਗ ਚੁੱਕਿਆ ਆ ਚੌਥੇ ਮਹੀਨੇ 4 ਤੇ, ਉਹ ਚੌਥੇ ਮਹੀਨੇ 4 ਸੀ ਤੇ ਹੁਣ, ਹਨਾ। ਤੇ ਇਹ ਟੋਟਲ ਹਸਪੀਟਲ 'ਚ ਐਡਮਿਸ਼ਨ ਸਿਰਫ 307 ਬੰਦਿਆਂ ਨੂੰ ਹੋਈ ਆ। ਸੋ ਤੁਸੀਂ ਦੇਖੋਗੇ 1.5 ਲੱਖ ਚੋਂ ਸਿਰਫ 300 ਅਰਾਊਂਡ 300 ਬੰਦੇ ਹਸਪੀਟਲਾਈਜ਼, ਤੇ ਬਹੁਤੇ ਜਿਹੜੇ ਹਸਪੀਟਲ ਦੇਖੋ 1 and 2 ਜਿਹੜੇ ਹੈਗੇ ਆ ਇਹ ਹੈਗੇ ਆ ਸਿਰਫ ਮਾਈਨਰ ਸਿੰਪਟਮ ਕਰਕੇ। ਅੱਛਾ, ਜਾਨੀ ਕਿ 1-2 ਦਿਨ ਰਹਿੰਦੇ ਆ ਤੇ ਡਿਸਚਾਰਜ ਹੋ ਜਾਂਦੇ ਆ। ਸੋ ਓਨਲੀ 3 and 4 ਥੋੜੇ ਸੀਰੀਅਸ ਜਿਹੜੇ ਹੈਗੇ ਆ, ਤੇ ਤੁਸੀਂ ਦੇਖੋ ਟੋਟਲ 40 ਬੰਦੇ ਆ। ਸੋ 1.5 ਲੱਖ ਚੋਂ ਸਿਰਫ 40 ਬੰਦਿਆਂ ਨੂੰ ਥੋੜਾ ਜਿਹਾ ਸੀਰੀਅਸ ਇਫੈਕਟ ਹੋਇਆ ਆ, ਤੇ ਜਿਹੜਾ ਜਾਨੀ ਕਿ ਜਿਹੜਾ ਚਾਂਸਸ ਹੈਗੇ ਬਹੁਤ ਜ਼ਿਆਦਾ ਲੋ ਆ। ਉਸ ਤਰ੍ਹਾਂ ਤੁਸੀਂ ਜਿਹੜੀ ਨੋਰਮਲੀ ਬੰਦਾ ਜਦੋਂ ਢਿੱਲਾ ਹੁੰਦਾ ਸਾਡੇ ਕੋਲ ਆਉਂਦਾ ਡਾਕਟਰਾਂ ਕੋਲ, ਤੁਸੀਂ ਦਵਾਈ ਲੈਂਦੇ ਆ ਜਾਂ ਇੰਜੈਕਸ਼ਨ ਲੈਂਦੇ ਆ, ਉਹਦੇ ਵਿੱਚ ਵੀ ਸਾਈਡ ਇਫੈਕਟ ਦੇ ਚਾਂਸਸ ਹੁੰਦੇ ਆ। ਸੋ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਤੁਸੀਂ ਦੇਖੋਗੇ ਸਟੈਟਿਸਟਿਕ ਤੋਂ ਦੇਖੋਗੇ ਚਾਂਸਸ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਲੋ ਆ। ਅੱਛਾ, ਤੇ ਹੁਣ ਅਗੇਨ ਆਪਾਂ ਨਿਊਜ਼ ਦੇਖਦੇ ਹਾਂ, ਸਭ ਤੋਂ ਜ਼ਿਆਦਾ ਬੰਦਾ ਡਰਦਾ ਜਦੋਂ ਨਿਊਜ਼ ਦੇ ਵਿੱਚ ਪਹਿਲਾਂ ਆ ਜਾਂਦਾ ਕਿ ਆ ਵੈਕਸੀਨ ਲੱਗਿਆ ਅੱਜ, ਤੇ ਅੱਜ ਕਿਸੇ ਦੀ ਮੌਤ ਹੋ ਗਈ ਆ। ਹੁਣ ਦੇਖੋਗੇ ਟੋਟਲ 15 ਬੰਦਿਆਂ ਦੀ ਵੈਕਸੀਨ ਲਾਉਣ ਤੋਂ ਬਾਅਦ 15 ਬੰਦਿਆਂ ਦੀ ਮੌਤ ਹੋਈ ਆ। ਪਰ ਇੱਥੇ ਜਿਹੜੀ ਹੈਗੀ ਤੁਸੀਂ ਦੇਖੋਗੇ ਇਹਨਾਂ ਚੋਂ ਸੀਗੇ 11 ਬੰਦੇ ਆ ਤੇ 4 ਜਨਾਨੀਆਂ ਆ। ਇਹਨਾਂ ਦੀ ਏਜਸ ਤੁਸੀਂ ਦੇਖੋਗੇ 55 ਸਾਲ ਤੋਂ 80 ਸਾਲ ਤੱਕ ਆ। ਅੱਛਾ, ਤੇ ਇਹਨਾਂ ਇੱਕ ਬਣੀ ਹੈ ਐਕਸਪਰਟ ਕਮੇਟੀ ਔਨ ਕਲੀਨਿਕਲ ਇਵੈਂਟਸ ਅਸੈਸਮੈਂਟ। ਉਹਨਾਂ ਨੇ ਸਾਰਾ ਇਹਨਾਂ ਦਾ ਦੇਖਿਆ ਆ, ਹਿਸਟਰੀ ਪੜ੍ਹੀ ਆ, ਸਾਰਾ ਕੁਝ ਪੜ੍ਹਿਆ, ਤੇ ਉਹਨਾਂ ਦੀ ਕੰਕਲੂਜਨ ਹੈਗੀ ਕਿ ਇਹ ਜਿਹੜੀਆਂ ਇਵੈਂਟਸ ਹੋਏ ਆ ਉਹ ਵੈਕਸੀਨ ਦੇ ਨਾਲ ਆਪਾਂ ਡਾਇਰੈਕਟਲੀ ਨਹੀਂ ਕਹਿ ਸਕਦੇ। ਸੋ ਜਿਹੜੇ ਬਿਕੋਜ਼ ਇਹ ਥੋੜੀ ਵੱਡੀ ਉਮਰ ਦੇ ਆਲਰੇਡੀ, ਇਹਨਾਂ ਦੇ ਅੰਡਰਲਾਈਨ ਵੀ ਇਹਨਾਂ ਕੋਲ ਜਿਸ ਤਰ੍ਹਾਂ ਥੋੜੀਆਂ ਜਿਹੀਆਂ ਬਿਮਾਰੀਆਂ ਸੀਗੀਆਂ। ਸੋ ਆਪਾਂ ਇਹ ਕਹਿ ਨਹੀਂ ਸਕਦੇ ਕਿ ਡਾਇਰੈਕਟਲੀ ਵੈਕਸੀਨ ਦੇ ਨਾਲ ਰਿਲੇਟਡ ਕਿ ਨਹੀਂ ਹੈਗੀ। ਸੋ ਅਗੇਨ ਨਹੀਂ ਕੋਈ ਵਰੀ ਵਾਲੀ ਖਾਸ ਗੱਲ ਨਹੀਂ ਹੈਗੀ। ਅੱਛਾ, ਤੇ ਇਹ ਹੁਣ ਮੈਂ ਤੁਹਾਨੂੰ ਬਰੀਫ ਜਿਹੜੀ ਤੁਹਾਨੂੰ ਜਾਣਕਾਰੀ ਦੇਤੀ ਆ ਤੇ ਇਸ ਵੈਕਸੀਨ ਬਾਰੇ, ਤੇ ਕਿਹੜੇ ਕਿਸਮ ਦੇ ਇੱਥੇ ਆਪਣਾ ਵੈਕਸੀਨ ਹੈਗੇ ਆ, ਤੇ ਤੁਸੀਂ ਕਿਸ ਤਰ੍ਹਾਂ ਲਵਾ ਸਕਦੇ ਆ। ਕਿਸੇ ਨੇ ਹੁਣ ਜ਼ਿਆਦਾ ਡਿਟੇਲ ਦੇ ਵਿੱਚ ਜਾਣਾ ਹੋਵੇ ਤੇ ਜਿਹੜੀ ਹੈਗੀ ਆ ਵੈਬਸਾਈਟ ਆਪਣੀ ਗਵਰਨਮੈਂਟ ਦੀ www.covidvaccine.gov.hong, ਉੱਥੇ ਜਾਓਗੇ ਤੇ ਉੱਥੇ ਥੱਲੇ ਹੈਗਾ ਐਜੂਕੇਸ਼ਨ ਐਂਡ ਮੀਡੀਆ ਰਿਸੋਰਸਿਸ ਨੂੰ ਨੱਪੋਗੇ ਤੇ ਫਿਰ ਇੱਥੇ ਇਸ ਪੇਜ ਤੇ ਚੱਲ ਜਾਓਗੇ। ਇੱਥੇ ਵੀਡੀਓਜ਼ ਵੀ ਹੈਗੇ ਆ
ਹੋਰ ਵੀ ਜ਼ਿਆਦਾ ਇਨਫੋਰਮੇਸ਼ਨ ਡਿਟੇਲ ਦੇ ਵਿੱਚ ਤੁਸੀਂ ਲੈਣੀ ਹੋ, ਜਾਣਕਾਰੀ ਲੈਣੀ ਹੋਵੇ ਤੇ ਤੁਸੀਂ ਇੱਥੇ ਕਲਿੱਕ ਕਰਕੇ ਤੇ ਲੈ ਸਕਦੇ ਆ। ਬਾਕੀ ਆ ਸਾਰੀਆਂ ਇਨਫੋਰਮੇਸ਼ਨਸ ਉੱਥੋਂ ਮਿਲ ਜਾਣਗੀਆਂ, ਜਾਣੀ ਕਿ ਵੈਕਸੀਨ ਕਿਸ ਤਰ੍ਹਾਂ ਹੁੰਦੇ ਆ, ਡਿਟੇਲ 'ਚ ਜਾਣਾ ਹੋਵੇ, ਸਾਈਨੋਵੈਕ ਕਿਹੜਾ ਆ, ਬਿਓਨਟੈਕ ਕੀ ਕਰਦਾ ਆ, ਹਨਾ, ਤੇ ਇਹ ਸਾਰੀ ਇਨਫੋਰਮੇਸ਼ਨ ਉੱਥੋਂ ਮਿਲ ਸਕਦੀ ਆ। ਤੇ ਬਾਕੀ ਜਿਹੜੀ ਹੈਗੀ ਆ ਸੈਂਟਰ ਫॉर ਹੈਲਥ ਪ੍ਰੋਟੈਕਸ਼ਨ ਦੀ ਜਿਹੜੀ ਪ੍ਰੋਟੈਕਸ਼ਨ ਦੀ ਫੇਸਬੁੱਕ ਪੇਜ ਹੈਗਾ, ਉੱਥੇ ਵੀ ਤੁਸੀਂ ਜਾ ਸਕਦੇ ਆ ਤੇ ਉੱਥੇ ਵੀ ਇਨਫੋਰਮੇਸ਼ਨ ਹੈਗੀ ਆ। ਬਾਕੀ ਹੌਟਲਾਈਨ ਵੀ ਹੈਗੀ ਆ, ਥੱਲੇ ਟੈਲੀਫੋਨ ਨੰਬਰ ਹੈਗਾ ਆ 31422366। ਇਹ ਟੈਲੀਫੋਨ ਮਾਰ ਕੇ ਵੀ ਤੁਸੀਂ ਡਾਇਰੈਕਟਲੀ ਇਨਕੁਆਇਰੀ ਕਰ ਸਕਦੇ ਆ। ਤੇ ਫਿਰ ਮੈਂ ਤੁਹਾਡੇ ਅੱਗੇ ਸਾਰਿਆਂ ਅੱਗੇ ਬੇਨਤੀ ਕਰਦਾ ਕਿ ਤੁਸੀਂ ਜਾ ਕੇ ਵੈਕਸੀਨ ਲਵਾਓ। ਤੁਸੀਂ ਆਪਣੇ ਆਪ ਦਾ ਬਚਾਅ ਕਰੋ ਤੇ ਆਪਣੇ ਜਿਹੜੇ ਤੁਹਾਡੇ ਆਸ-ਪਾਸ ਜਿਹੜੇ ਹੈਗੇ ਆ ਉਹਨਾਂ ਦਾ ਵੀ ਬਚਾਅ ਕਰੋ। ਅੱਛਾ, ਤੇ ਬਾਕੀ ਜਿਹੜੀ ਹੈਗੀ ਆ ਕਿ ਇਹ ਜਿਹੜੀ ਵੈਕਸੀਨ ਹੈਗਾ ਆ, ਅੱਛਾ, ਇਹਦਾ ਹੈਗਾ ਕਿ ਇੱਕ ਕਿਸਮ ਦੀ ਸੇਵਾ ਵੀ ਆ। ਅੱਛਾ, ਕਿ ਸੇਵਾ ਕਿਸ ਤਰ੍ਹਾਂ ਹੋਗੀ, ਬਿਕੋਜ਼ ਤੁਸੀਂ ਸਾਰੇ ਜਾਣੇ ਲਾਓਗੇ, ਹਾਂਗਕਾਂਗ ਦੇ ਵਿੱਚ ਸਾਰੇ ਵੈਕਸੀਨ ਲਾਓਗੇ ਤੇ ਹਰਡ ਇਮਿਊਨਿਟੀ ਛੇਤੀ ਆਊਗੀ ਆਪਣੀ ਕਮਿਊਨਿਟੀ ਦੇ ਵਿੱਚ। ਤੇ ਫਿਰ ਕੀ ਹੋਊਗਾ, ਫਿਰ ਸੋਸ਼ਲ ਡਿਸਟੈਂਸਿੰਗ ਜਿਹੜੀ ਹੁਣ ਹੁੰਦੇ ਆ ਉਹ ਰਿਲੈਕਸ ਹੋਣਗੇ, ਹੈ, ਇਕਨੋਮੀ ਖੁੱਲੂਗੀ। ਅੱਛਾ, ਬੰਦੇ ਬਾਹਰ ਟਰੈਵਲ ਕਰਨਾ ਵੀ ਸੌਖਾ ਹੋ ਜਾਊਗਾ। ਸੋ ਇਹ ਫਾਇਦੇ ਹੈਗੇ ਆ। ਅੱਛਾ, ਤੇ ਅਗੇਨ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਬੈਠ ਕੇ ਤੇ ਇਹ ਟਾਕ ਸੁਣੀ ਆ। ਤੇ I'm gonna thank Khalsa Diwan Hong Kong. This concludes our presentation today, and I want to thank Khalsa Diwan Hong Kong, Center for Health Protection, Department of Health, and Zubin Foundation again. Thank you very much. Thank you, Dr. Ji. Thank you, ਤੁਹਾਡਾ ਬਹੁਤ ਧੰਨਵਾਦ। ਤੁਸੀਂ ਪੰਜਾਬੀ ਵਿੱਚ ਸਾਰਿਆਂ ਨੂੰ ਰੂਬਰੂ ਕਰਾਇਆ ਵੈਕਸੀਨ ਦੇ, and it was very informative. And I know that the government has set up many community vaccine centers in different districts. And now I would like to invite Dr. Samuel Kwok and Dr. Kelvin Wong to give us more information on the community vaccination centers in English. And Dr. Narindar will translate in Punjabi. So ਹੁਣ Dr. Samuel Kwok ਤੇ Kelvin Wong ਆਪਾਂ ਨੂੰ community vaccine center ਬਾਰੇ ਜਾਣਕਾਰੀ ਦੇਣਗੇ ਇੰਗਲਿਸ਼ ਵਿੱਚ, ਤੇ ਬਾਅਦ ਵਿੱਚ Dr. ਨਰਿੰਦਰ ਪਾਲ ਜੀ ਪੰਜਾਬੀ ਵਿੱਚ translate ਕਰ ਦੇਣਗੇ। Dr. Samuel, please. Yeah, I'm Dr. Samuel Kwok. Nice meeting all of you guys in this webinar. It's very nice. The first time I hear a Punjabi meeting, and it's very interesting. I'm Dr. Samuel Kwok, and actually our group run a center, a community vaccination center in Jordan, in the place called Gunchong Sports Center, which is in the central part of Kowloon, very easily reachable by a lot of people because it's just quite near to an MTR station in Jordan. Okay, Dr. Samuel Kwok, ਜਿਹੜੇ ਹੈਗੇ ਜਾਰਡਨ ਕਮਿਊਨਿਟੀ ਵੈਕਸੀਨੇਸ਼ਨ ਸੈਂਟਰ ਉਹਨਾਂ ਦੇ ਇੰਚਾਰਜ ਆ, ਤੇ ਉਹ ਕਹਿੰਦੇ ਇਹਨਾਂ ਦਾ ਜਿਹੜਾ ਵੈਕਸੀਨੇਸ਼ਨ ਸੈਂਟਰ ਹੈਗਾ ਉਹ ਜਿਹੜੀ ਕਿ ਕਾਲੂਨ ਜਾਰਡਨ ਏਰੀਆ ਆਪਾਂ ਨੂੰ ਪਤਾ ਹੀ ਬਹੁਤ ਜ਼ਿਆਦਾ ਕਨਵੀਨੀਅੰਟ ਆ, ਤੇ ਹੈਗਾ ਵੀ MTR ਦੇ ਲਾਗੇ ਆ। ਸੋ ਮਤਲਬ ਵੀ ਇੱਕ ਕਨਵੀਨੀਅੰਟ ਲੋਕੇਸ਼ਨ ਤੇ ਹੈਗਾ। Thank you. Yes, our center provides Sinovac vaccine as the only vaccine provided in our center, because in Hong Kong we have 29 community centers that provide vaccines, but each center provides only one type of vaccine, and it is very important for people who book in, they know which vaccine they are looking for and which vaccine centers they're going into. It's very important. ਹਾਂਜੀ, ਡਾਕਟਰ ਕੌਕ ਕਹਿੰਦੇ ਆ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਇੱਕ ਸੈਂਟਰ ਦੇ ਵਿੱਚ ਇੱਕੋ ਕਿਸਮ ਦਾ ਵੈਕਸੀਨ ਲੱਗਣਾ ਆ, ਜੋ ਸੋ ਗਲਤੀ ਨਾ ਹੋਵੇ ਤਾਂ ਕਰਕੇ। ਤੇ ਜਿਹੜਾ ਇਹਨਾਂ ਦਾ ਜਿਹੜਾ ਸੈਂਟਰ ਹੈਗਾ ਆ ਉਹ ਸਿਰਫ ਚਾਈਨਾ ਵਾਲਾ ਸਾਈਨੋਵੈਕ ਵਾਲਾ ਵੈਕਸੀਨ ਲਾਉਂਦਾ ਹੈ। Our center is one of the big centers. We have 14 booths providing the vaccination. So in one day, we can provide up to over 2,000 jabs of vaccination every day.
to our Hong Kong citizen. ਹਾਂਜੀ ਇਹ ਡਾਕਟਰ ਕੌਕ ਕਹਿੰਦੇ ਆ ਕਿ ਇਹਨਾਂ ਦਾ ਜਿਹੜਾ ਸੈਂਟਰ ਆ ਇੱਕ ਵੱਡਾ ਸੈਂਟਰ ਗਿਣਿਆ ਜਾਂਦਾ ਇਹਨਾਂ ਕੋਲ ਇੱਕ ਟਾਈਮ ਤੇ 14 ਬੂਥ ਹੈਗੇ ਆ ਜਾਨੀ ਕਿ 14 ਬੰਦੇ ਇੱਕ ਟਾਈਮ ਤੇ ਉੱਥੋਂ ਵੈਕਸੀਨ ਲਾ ਸਕਦੇ ਆ ਤੇ ਇੱਕ ਦਿਨ ਚ ਇਹ 2000 ਦੇ ਲਗਭਗ ਵੈਕਸੀਨ ਲਾਉਂਦੇ ਆ We are one of the earliest centers to start providing vaccination. Our commencement day was on the 26th of February. So up to now is almost 7 weeks of operation. And we provide the first dose of vaccine in the first 28 days. And then since 26th last month, March, we start providing the second dose. So we are pretty in full running of vaccination nowadays. ਹਾਂਜੀ ਇਹ ਡਾਕਟਰ ਕੌਕ ਕਹਿੰਦੇ ਕਿ ਇਹਨਾਂ ਦਾ ਜਿਹੜਾ ਵੈਕਸੀਨੇਸ਼ਨ ਸੈਂਟਰ ਹੈ ਸਭ ਤੋਂ ਵਨ ਆਫ ਦਾ ਪਹਿਲਾਂ ਜਿਹੜਾ ਹਾਂਗਕਾਂਗ ਦੇ ਵਿੱਚ ਵੈਕਸੀਨੇਸ਼ਨ ਫੈਬਰੀ ਦੇ ਵਿੱਚ ਸਟਾਰਟ ਹੋਇਆ ਇਹ ਵਨ ਆਫ ਦਾ ਪਹਿਲਾ ਸੈਂਟਰ ਸੀਗਾ ਤੇ ਜਾਨੀ ਕਿ ਇਹਨਾਂ ਨੂੰ 7 ਹਫ਼ਤੇ ਤੋਂ ਉੱਪਰ ਹੋ ਗਏ ਆ ਆਪਰੇਸ਼ਨ ਕਰਦਿਆਂ ਨੂੰ ਤੇ ਕਾਫੀ ਐਕਸਪੀਰੀਅੰਸਡ ਆ ਤੇ ਇਹ ਇਹਨਾਂ ਨੇ ਆਲਰੇਡੀ ਜਿਸ ਤਰ੍ਹਾਂ ਐਸ ਮੈਂ ਸਲਾਈਡ 'ਚ ਦੱਸਿਆ ਸੀਗਾ ਸਾਈਨੋਵੈਕ ਦਾ ਵੈਕਸੀਨ ਪਹਿਲਾਂ ਲੱਗਦਾ ਤੇ ਦੂਜਾ 28 ਦਿਨਾਂ ਬਾਅਦ ਲੱਗਦਾ already a dooja dose lawn la pay. So it is important that when you book the first dose, you also book the second dose at least 28 days afterwards. It could be a few days after 28 days. So it's a range of days. You can book into the same center or you can book into different centers. But it is important that you book it and then we reserve the dose of vaccinations for you. Okay. ਸੋ ਡਾਕਟਰ ਕੌਕ ਕਹਿੰਦੇ ਕਿ ਸਭ ਤੋਂ ਇੰਪੋਰਟੈਂਟ ਪੁਆਇੰਟ ਮੈਂ ਤੁਹਾਨੂੰ ਅੱਗੇ ਵੀ ਪ੍ਰੈਜੈਂਟੇਸ਼ਨ ਵਿੱਚ ਵੀ ਦੱਸੀ ਸੀਗੀ ਕਿ ਜਦੋਂ ਤੁਸੀਂ ਆਪਾਂ ਬੁਕਿੰਗ ਕਰਦੇ ਆ ਜਦੋਂ ਪਹਿਲੀ ਡੇਟ ਬੁੱਕ ਕਰਦੇ ਆ ਉਹਦੇ ਨਾਲ ਹੀ ਤੁਹਾਨੂੰ ਦੂਜੀ ਡੇਟ 28 ਦਿਨਾਂ ਦੇ ਬਾਅਦ ਬੁੱਕ ਕਰਨ ਦੀ ਜ਼ਰੂਰਤ ਆ ਤੇ ਉਹ ਇੱਕ ਦੋ ਦਿਨ ਅੱਗੇ 28 ਦਿਨ ਤੋਂ ਬਾਅਦ ਇੱਕ ਦੋ ਦਿਨ ਉੱਪਰ ਵੀ ਹੋ ਜਾਣ ਕੋਈ ਬੜੀ ਵਾਲੀ ਗੱਲ ਨਹੀਂ ਹੈਗੀ ਤੇ ਬਾਕੀ ਦੂਸਰੀ ਗੱਲ ਹੈਗੀ ਕਿ ਜਿਹੜੀ ਦੂਸਰਾ ਡੋਜ਼ ਹੈਗਾ ਤੁਸੀਂ ਮੇਕ ਸ਼ੋਰ ਕਰਨਾ ਕਿ ਸਾਈਨੋਵੈਕ ਦਾ ਹੋਵੇ ਸੇਮ ਪਰ ਤੁਸੀਂ ਹੋਰ ਕੋਈ ਸੈਂਟਰ ਦੇ ਵਿੱਚ ਵੀ ਬੁੱਕ ਕਰ ਸਕਦੇ ਇਹ ਜ਼ਰੂਰੀ ਨਹੀਂ ਹੈ ਤੁਸੀਂ ਵਾਪਸੀ ਜਾਰਡਨ ਸੈਂਟਰ ਜਾਣਾ ਤੁਸੀਂ ਹੋਰ ਕੋਈ ਸੈਂਟਰ ਵੀ ਜਾ ਸਕਦੇ ਆ ਪਰ ਮੇਨ ਜਿਹੜੀ ਹੈਗੀ ਆ ਉਹ ਸੈਂਟਰ ਜਾਣਾ ਪਊ ਜਿੱਥੇ ਇਹ ਸਾਈਨੋਵੈਕ ਦਾ ਵੈਕਸੀਨ ਲੱਗੂਗਾ It is also important to know that most people who carry a Hong Kong ID card can book. But as of now, we set into priority groups. So for people who are over 30 years of age, they are already in a priority group. So if you are in a priority group, you can book either individually, online, or you can book with your friends to come together as a group. So there is also a service of group booking available. There's a hotline that you can ring up and then if your organization have a group of people who fit into this priority criteria, you can book in as a group. ਹਾਂਜੀ ਡਾਕਟਰ ਕੌਕ ਇਹ ਕਹਿਣ ਡਏ ਆ ਕਿ ਤੁਹਾਨੂੰ ਅਸੀਂ ਦੱਸਿਆ ਸੀਗਾ ਪ੍ਰੈਜੈਂਟੇਸ਼ਨ ਵਿੱਚ ਵੀ ਕਿ ਜਿਹੜੀ ਹੈਗੀ ਆ ਇਸ ਟਾਈਮ ਤੇ ਪ੍ਰਾਇੋਰਟੀ ਗਰੁੱਪਸ ਇਹਨਾਂ ਨੇ ਆਪਾਂ ਕੀਤੀਆਂ ਜਿਹਨਾਂ ਨੂੰ ਟੀਕੇ ਲੱਗਣੇ ਆ ਪਰ ਜਿਹੜੀ ਹੁਣ 30 ਸਾਲ ਤੋਂ ਉੱਪਰ ਜਿਹੜਾ ਹੈਗਾ ਆਦਮੀ ਹਾਂਗਕਾਂਗ ਦੇ ਵਿੱਚ ਆਲਰੇਡੀ ਪ੍ਰਾਇੋਰਟੀ ਗਰੁੱਪ ਆ ਯਾਨੀ ਕਿ 30 ਸਾਲ ਤੋਂ ਉੱਪਰ ਹੋ ਗਏ ਉਹ ਸਾਰੇ ਲਾ ਸਕਦੇ ਆ ਤੇ ਤੁਸੀਂ ਕੱਲਾ ਵੀ ਲਾ ਸਕਦੇ ਆ ਜਾਂ ਜਿਸ ਤਰ੍ਹਾਂ ਕੋਈ ਸੰਸਥਾ ਜਾਂ ਕੋਈ ਗਰੁੱਪ ਆ ਤੁਸੀਂ ਇਕੱਠਿਆਂ ਨੇ ਲਾਉਣਾ ਆ ਉਹ ਵੀ ਫੈਸਿਲਿਟੇਟ ਕਰ ਸਕਦੇ ਆ ਤੇ ਹੌਟਲਾਈਨ ਤੇ ਤੁਸੀਂ ਟੈਲੀਫੋਨ ਕਰਕੇ ਤੇ ਉੱਥੇ ਦੱਸ ਸਕਦੇ ਕਿ ਅਸੀਂ ਸਾਰੀ ਗਰੁੱਪ ਨੇ ਲਾਉਣਾ ਆ ਤੇ ਫਿਰ ਉਹ ਵੀ ਫੈਸਿਲਿਟੇਟ ਹੋ ਜਾਊਗਾ And it is also very safe to receive vaccination in a community vaccination center because we have all the facilities to look out for problems if it occur and deal with those. Because we have the setting up of screening people, like if you are at risk of having an allergy, we know about that and would advise whether you do the vaccination or not in the center. So if you are okay, and then we do this injection, and you are required to stay in the center for 30 minutes before leaving, because that is the period of time where if problem occur, we notice that, and we have doctor on site who can deal with those problems. Mostly minor problem, as alluded to earlier by Dr. Narindar, and a few may have allergy.
And then if there are more important problems, we also can call up the ambulance and send people to hospital, although those numbers are very small. Our experience is that in a day over 1,000 jabs, we may have one or two who attend our sick bay where doctor have to take care of them, and maybe no, or sometimes one patient has to send to a hospital. So the number is very low, but we have all these facilities to take care of all these problems. So it is a very safe place to receive vaccination. ਹਾਂਜੀ, ਇਹ ਜਿਹੜੀ ਡਾਕਟਰ ਕਾਕ ਨੇ ਗੱਲ ਦੱਸੀ ਹੈ, ਇਹ ਸਭ ਤੋਂ ਇੰਪੋਰਟੈਂਟ ਹੈਗੀ ਆ ਕਿ ਤਸੱਲੀ ਦੇਣ ਵਾਸਤੇ, ਜਿੱਥੋਂ ਇਹ ਜਿਹੜੇ ਵੈਕਸੀਨੇਸ਼ਨ ਸੈਂਟਰ ਹੈਗੇ ਆ, ਇਹਨਾਂ ਕੋਲ ਸਾਰੀਆਂ ਫੈਸਿਲਿਟੀਆਂ ਹੈਗੀਆਂ ਆ, ਜਿਹੜਾ ਕੋਈ ਪ੍ਰੋਬਲਮ ਹੋਵੇ, ਕੋਈ ਇਸ਼ੂ ਹੋਵੇ, ਉਹਨੂੰ ਡੀਲ ਕਰਨ ਵਾਸਤੇ, ਤੇ ਇਹਨਾਂ ਕੋਲ ਉੱਥੇ ਔਨ ਸਾਈਟ ਡਾਕਟਰ ਵੀ ਹੈਗਾ ਆ। ਸੋ ਉਹ ਡਾਕਟਰ ਜਿਹੜਾ ਹੋਗਾ, ਕੋਈ ਪ੍ਰੋਬਲਮ ਹੋਵੇ ਜਾਂ ਕਿਸ ਤਰ੍ਹਾਂ, ਉਹ ਉਸੇ ਵੇਲੇ ਅਟੈਂਡ ਕਰ ਸਕਦਾ ਆ। ਫਿਰ ਪਰ ਕਹਿੰਦੇ ਚਾਂਸਸ ਬਹੁਤ ਘੱਟ ਹੁੰਦੇ ਆ, ਬਿਕੋਜ਼ ਤੁਹਾਨੂੰ ਦੱਸਿਆ ਹੀ ਹੈ ਕਿ ਵੈਕਸੀਨ ਬਹੁਤ ਸੇਫ ਆ। ਕਹਿੰਦੇ ਜਿਸ ਤਰ੍ਹਾਂ ਇੱਕ ਦਿਨ 'ਚ 1000 ਵੈਕਸੀਨ ਲੱਗੇ ਤੇ ਸਿਰਫ 1 ਜਾਂ 2 ਨੂੰ ਡਾਕਟਰ ਨੂੰ ਦੀ ਜ਼ਰੂਰਤ ਪੈਂਦੀ ਹੈ ਦੇਖਣ ਵਾਸਤੇ। ਤੇ ਬਾਕੀ ਇਹਨਾਂ ਦੀ ਹੈਗੀ ਆ ਕਿ ਇਹ ਜਿਸ ਤਰ੍ਹਾਂ ਕੋਈ ਸੀਰੀਅਸ ਕੇਸ ਹੋਵੇ ਤੇ ਐਂਬੂਲੈਂਸ ਵੀ ਸੱਦ ਕੇ ਹਸਪੀਟਲ ਭੇਜ ਸਕਦੇ ਆ। ਪਰ ਕਹਿੰਦੇ ਚਾਂਸਸ ਆਫ ਐਂਬੂਲੈਂਸ ਤੇ ਉਹ ਵੀ ਦਿਹਾੜੀ 'ਚ ਲੋੜ ਵੀ ਨਹੀਂ ਪੈਂਦੀ, ਲੋੜ ਵੀ ਪਵੇ ਇੱਕ ਅੱਧਾ ਕੇਸ ਹੁੰਦਾ ਆ। ਸੋ ਮਤਲਬ ਵੀ ਇਹ ਤੇ ਵੈਕਸੀਨ ਲਵਾਉਣ ਦਾ ਜਿਹੜੀ ਹੈਗਾ ਸਾਰਾ ਇੰਤਜ਼ਾਮ ਬਹੁਤ ਚੰਗਾ ਆ, ਈਜ਼ੀ ਆ ਤੇ ਸੇਫ ਆ, ਤੇ ਤੁਸੀਂ ਕਹਿ ਸਕਦੇ ਹੋ ਇਨ ਗੁੱਡ ਹੈਂਡਸ ਆ। So of all of you members here or members of your organization or your community are welcome to book into our center if you want to book for Sinovac. And we can help if there is any problem. You just call in and we try to help out. Of course, if you want to choose another one, the BioNTech, Dr. Wong perhaps would explain to you the options. And you're all welcome to use our services here in our center. So maybe I pass on to Dr. Wong to speak on behalf of the QE center. Thank you very much for attending. Thank you, Dr. Kwok. I would just like to quickly suggest Dr. Wong, if you can give all the information first, and then Dr. Narindar Pal can translate it later, because we might overrun a bit and there might be some questions that the audience might have. So just keep that in mind, please. Thank you. Okay, thank you. Hello, Sasarika. I'm Dr. Kevin Wong. I'm very happy to join this Punjabi meeting as the representative of my organization, Medical Conscious. Medical Conscious is one of the organizations who is running the Wan Chai Community Vaccination Center in the Queen Elizabeth Stadium, which is just 5 minutes walks from the MTR station, either from Causeway Bay or from Wan Chai MTR station. And our location is very best because it is just next to the public hospital, the Ratchanji Hospital. And this center is jointly run by a number of enthusiastic medical organizations. We are all non-profit making professional medical organizations aiming to serve our society and promote the vaccination to the public. Our doctors, nurses, and also healthcare workers are doing our very best aiming to restore Hong Kong back to normal, and so that we can meet each other again face to face instead of using Zoom or wearing a mask in next time meeting. Our chief advisor is Dr. Goh Wing Man, the ex-head or minister of the Department of Food and Health. We deliver, as Dr. Kok said, the BioNTech vaccination. And BioNTech vaccination is an mRNA vaccination which is worldwide recognized with high efficacy, and research show that it has a 95% effectiveness against COVID-19 beginning from 28 days after the first dose. And Israel is the proof of the population-based BioNTech vaccination can bring hope to the city and stop the spread of infection. Our vaccine is, in fact, as said before, suitable for most general public. Of course, there are some contraindication. If you have
taken this vaccine before with a severe allergic effect, then this vaccine may not be suitable for you. And I suggest you also to seek medical opinions if you have a severe or chronic medical illness, or with some severe hemorrhagic disease, or just recover from some kind of acute illness. Then in that case, I think you have to seek some medical attention or advice before booking of this vaccine. I think Dr. Samuel Koch have already mentioned about the booking issue in detail. So I think I would just emphasize that we are important to get vaccinated as a member of Hong Kong. Especially many of us are working in the service industry, food industry, and also logistic industry. We have direct contact with many people, and vaccination protect us during work. And more importantly, protect our family, our children from getting the disease. So don't hesitate and arrange your vaccination as soon as possible. And you are always welcome to visit our center in Wan Chai, Queen Elizabeth Stadium. Thank you very much. Thank you, Dr. Wong. ਹਾਂਜੀ ਡਾਕਟਰ ਨਰਿੰਦਰ ਸਿੰਘ ਜੀ ਤੁਸੀਂ ਟ੍ਰਾਂਸਲੇਟ ਕਰ ਦਿਓ। ਹਾਂਜੀ ਜਿਹੜੇ ਡਾਕਟਰ ਵਾਂਗ ਇਹਨਾਂ ਨੇ ਕਿਹਾ ਕਿ ਇਹਨਾਂ ਦਾ ਸੈਂਟਰ ਇਹ ਹੈਗਾ, ਇਹ 3-4 NGOs ਰਲ ਕੇ ਇਹਨਾਂ ਨੇ ਸੈਂਟਰ ਉੱਥੇ ਕੁਈਨ ਐਲਿਜ਼ਬਥ ਸਟੇਡੀਅਮ ਗੁਰਦੁਆਰੇ ਦੇ ਲਾਗੇ ਹੀ ਆ ਸਾਹਮਣੇ। MTR ਵੰਚਾ ਜਾਂ ਕੌਸਲ MTR ਉੱਥੋਂ ਵੀ ਬੰਦਾ ਜਾ ਸਕਦਾ, ਕਾਫੀ ਕਨਵੀਨੀਅੰਟ ਲੋਕੇਸ਼ਨ ਆਪਾਂ ਨੂੰ ਪਤਾ ਹੀ ਆ। ਤੇ ਜਿੰਨੇ ਉਹ ਜਰਮਨ ਵਾਲਾ ਬਿਓਨਟੈਕ ਵਾਲਾ ਵੈਕਸੀਨ ਲਾਉਣਾ ਤੇ ਇਹਨਾਂ ਦਾ ਸੈਂਟਰ ਉਹ ਪ੍ਰੋਵਾਈਡ ਕਰਦਾ ਆ। ਤੇ ਇਹਨਾਂ ਨੇ ਕਿਹਾ, ਜਿਸ ਤਰ੍ਹਾਂ ਮੈਂ ਸਲਾਈਡ 'ਚ ਦੱਸਿਆ, ਕਿ ਜਿਹੜਾ ਉਹ ਜਰਮਨ ਵਾਲਾ ਵੈਕਸੀਨ ਹੈਗਾ ਬਹੁਤ ਕਾਫੀ ਇਫੈਕਟਿਵ ਆ, 95% ਦੇ ਲਾਗੇ ਚਾਗੇ ਉਹ ਹੈਗਾ ਇਫੈਕਟਿਵ। ਤੇ ਆਮ ਮਤਲਬ ਵੀ ਕੋਈ ਇਸ਼ੂ ਨਹੀਂ ਗਾ ਉਹਨੂੰ ਲਾਉਣ ਦਾ। ਉਹ ਕਹਿੰਦੇ ਆ ਕਿ ਜਿਹਨਾਂ ਨੂੰ ਅਫਕੋਰਸ ਪਹਿਲਾਂ ਐਲਰਜੀ ਆ ਜਾਂ ਇੱਕ ਹੈਗੀ ਆ ਪੋਲੀਥੀਲੀਨ ਗਲਾਈਕੋਲ, ਉਹਨੂੰ ਐਲਰਜੀ ਹੈਗੀ ਆ, ਫਿਰ ਉਹ ਟੀਕਾ ਨਹੀਂ ਲਾ ਸਕਦੇ। ਅਦਰਵਾਈਜ਼ ਆਮ ਬੰਦਾ ਕੋਈ ਇਸ਼ੂ ਨਹੀਂ ਹੈਗਾ। ਉਹ ਕਹਿੰਦੇ ਆ ਕਿ ਜਿਸ ਤਰ੍ਹਾਂ ਮਤਲਬ ਕਿਸ ਨੂੰ ਥੋੜ੍ਹੀਆਂ ਜ਼ਿਆਦੀਆਂ ਬਿਮਾਰੀਆਂ, ਜ਼ਿਆਦਾ ਢਿੱਲਾ ਰਹਿੰਦਾ, ਜਾਂ ਜਿਹਨੂੰ ਮਾੜਾ ਇੰਜੈਕਸ਼ਨ ਲੱਗੇ ਤੇ ਖੂਨ ਵਗਣ ਦੇ ਚਾਂਸਸ ਹੈਗੇ ਆ, ਉਹ ਆਪਣੇ ਫੈਮਿਲੀ ਡਾਕਟਰ ਨਾਲ ਪਹਿਲਾਂ ਸਲਾਹ ਕਰਕੇ ਤੇ ਫਿਰ ਇੰਜੈਕਸ਼ਨ ਨਾਲ ਲਾਉਣ ਆਵੇ। ਉਸ ਤਰ੍ਹਾਂ ਤੁਹਾਨੂੰ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਜਦੋਂ ਤੁਸੀਂ ਰਜਿਸਟਰ ਕਰਨਾ ਆ, ਉਦੋਂ ਵੀ ਉੱਥੇ ਕੁਐਸਚਨ ਪੁੱਛਦੇ ਆ ਕਿ ਤੁਹਾਡੇ ਹੈਲਥ ਬਾਰੇ, ਤੁਹਾਡੀ ਐਲਰਜੀਜ਼ ਬਾਰੇ। ਉੱਥੇ ਵੀ ਤੁਹਾਨੂੰ ਡਿਸਾਈਡ ਕਰ ਸਕਦੇ ਕਿ ਹਾਂ ਤੁਸੀਂ ਟੀਕਾ ਲਾ ਸਕਦੇ ਕਿ ਨਹੀਂ ਲਾ ਸਕਦੇ, ਜਾਂ ਤੁਹਾਨੂੰ ਵੇਟ ਕਰਨਾ ਪਊਗਾ। ਸੋ ਉਹ ਕਹਿੰਦੇ ਆ ਕਿ ਜਿਸ ਤਰ੍ਹਾਂ ਹੁਣ ਆਪਣੇ ਹਾਂਗਕਾਂਗ ਦੀ ਇਕੋਨਮੀ ਜਿਹੜੀ ਹੈਗੀ ਆ, ਆਪਾਂ ਦੇਖਿਆ ਹੀ ਆ ਕਿ ਸਰਵਿਸ ਇੰਡਸਟਰੀ ਆ, ਜਿੱਥੇ ਆਪਾਂ ਨੂੰ ਫੇਸ ਟੂ ਫੇਸ ਲੋਕਾਂ ਨਾਲ ਮਿਲਣਾ ਪੈਂਦਾ ਆ। ਤੇ ਜਿੰਨੀ ਛੇਤੀ ਆਪਾਂ ਸਾਰੇ ਜਾਣੇ ਟੀਕੇ ਲਵਾਵਾਂਗੇ, ਜਿੰਨੀ ਛੇਤੀ ਹਰਡ ਇਮਿਊਨਿਟੀ ਹੋਊਗੀ, ਤੇ ਉਹਨਾਂ ਛੇਤੀ ਫਿਰ ਆਪਣਾ ਸਾਰੇ ਕੰਮਕਾਰ ਪੂਰੇ ਖੁੱਲਣ ਦੇ ਜ਼ਿਆਦਾ ਛੇਤੀ ਚਾਂਸਸ ਆ। ਸੋ ਸਾਰੇ ਉਹ ਆਪਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਪ ਲਵਾਓ, ਆਪਣੇ ਫਰੈਂਡਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਐਨਕਰੇਜ ਕਰੋ ਲਵਾਉਣ ਵਾਸਤੇ। ਹਾਂਜੀ। Thank you. Thank you. Thank you to all the doctors, and the information was very informative, and I'm sure that we've all learned a lot. ਤੇ ਸਾਰੇ ਡਾਕਟਰਾਂ ਦਾ ਧੰਨਵਾਦ ਕਰਦੇ ਆ ਵੀ ਇਹਨਾਂ ਨੇ ਬਹੁਤ ਇਨਫੋਰਮੇਸ਼ਨ ਦਿੱਤੀ, ਅੱਜ ਵੈਕਸੀਨ ਬਾਰੇ ਜਾਣਕਾਰੀ ਦਿੱਤੀ ਆ। ਤੇ ਹੁਣ ਆਡੀਅנס ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜੇ ਤੁਹਾਡੇ ਕੋਲ ਕੋਈ ਸਵਾਲ ਜਵਾਬ ਹੈਗੇ ਆ, ਤੁਸੀਂ ਪੰਜਾਬੀ, ਇੰਗਲਿਸ਼ ਜਾਂ ਚਾਈਨੀਜ਼ ਵਿੱਚ ਪੁੱਛ ਸਕਦੇ ਜੇ ਤੁਹਾਨੂੰ ਆਉਂਦੀ ਆ। ਤੇ ਡਾਕਟਰ ਨਰਿੰਦਰ ਪਾਲ ਜੀ ਤੇ ਬਾਕੀ ਸਾਰੇ ਡਾਕਟਰਸ ਆਨਸਰ ਕਰਦੇ ਨੇ। I request all the audience to ask their questions if they have any concerns regarding the vaccines, and Dr. Narindar Pal Singh Ji will answer your questions as well as all the other doctors here. I have one question. Yes, Hanji. Hanji. My name is Surachna Kaur. So I have one question. So my question is, can anyone be still corona positive after having the vaccination? I mean, how many? What is the probability, like chances? Hanji, Surachna ji, that's a very good question. ਆਪਾਂ ਨਿਊਜ਼ 'ਚ ਵੀ ਸੁਣਿਆ ਆ ਕਿ ਲੋਕਾਂ ਨੇ ਟੀਕੇ ਲਾ ਕੇ ਤੇ ਕਰੋਨਾ ਵਾਇਰਸ ਦਾ ਹੋ ਗਿਆ ਡੈਫੀਨਿਟਲੀ, ਬਿਕੋਜ਼ ਜਿਹੜਾ ਹੈਗਾ ਬਿਓਨਟੈਕ ਹੈਗਾ ਉਹਦੀ ਐਫੀਕੇਸੀ ਹੈਗੀ 95%, ਤੇ ਜਿਹੜਾ ਹੈਗਾ ਸਾਈਨੋਵੈਕ ਉਹਦੀ ਐਫੀਕੇਸੀ ਹੈਗੀ ਆ from 50 to 80%. ਸੋ
ਟੀਕਾ ਲਾਉਣ ਤੋਂ ਬਾਅਦ ਵੀ ਕੋਵਿਡ ਦੇ ਹੋਣ ਦੇ ਚਾਂਸਸ ਹੈਗੇ ਆ ਪਰ ਜਿਹੜੀ ਇੰਪੋਰਟੈਂਟ ਗੱਲ ਹੈਗੀ ਆ ਕਿ ਜਿਹੜੀ severe disease ਤੇ hospitalization ਜਿਹੜੀ ਹੈਗੀ ਆ ਉਹਦਾ 100% ਪ੍ਰੀਵੈਂਟ ਕਰਦੇ ਆ ਸੋ ਜਿਹਨੇ ਟੀਕਾ ਲਾਇਆ ਉਹਨੂੰ ਕੋਵਿਡ ਹੋਵੇ ਵੀ ਤੇ ਬਹੁਤ ਮਾਮੂਲੀ ਜਿਹਾ ਸਿੰਪਟਮਸ ਹੋਣਗੇ ਸੋ ਇਹ ਸਭ ਤੋਂ ਇੰਪੋਰਟੈਂਟ ਮੈਸੇਜ ਇਹ ਹੈਗਾ ਕਿ ਹਾਂ ਚਾਂਸਸ ਹੈਗੇ ਆ ਚਾਂਸਸ ਲੋ ਬਟ ਹੋ ਵੀ ਜਾਵੇ ਉਹ ਬਿਮਾਰੀ ਬਹੁਤ ਮਾਈਲਡ ਹੋਣੀ ਆ ਯਾਨੀ ਕਿ severe disease ਜਾਂ hospitalization ਦੀ prevention almost ਸਾਰੇ claim ਕਰਦੇ ਆ ਕਿ 100% ਆ Yeah, I agree with what Dr. Narindar has just spoken. All vaccines may have different kind of efficacy level. We're talking about the protection. But for all vaccines, if you talk about mild disease protection, it is lower than when you have to protect for severe disease. So for Sinovac, for example, if you protect even for the mild disease, it's about 50.7%. So if you're talking about more severe disease, which need to for medical attention or for going into a hospital or even death, those cases protection are over 90% and even up to 100% in those studies. So it is very efficacious in a way. And I myself has done two jabs in my own center. I have just checked my antibody level just a few days ago, which is 2 weeks after the second jab, and it was very high. The S antibody level was very high. So I've done the Sinovac. So I think I myself get good protection. So it is all. I also know about a few others who have done this two jabs and checked the antibody. So I think the government, Hong Kong government, has approved these two vaccines, and those are efficacious. Especially in Hong Kong, we don't have large number of COVID cases, so we don't worry. We're not worrying about getting infection. We're trying to get herd immunity that give the whole community protection rather than of one person. I think both vaccines are effective enough to protect you from getting infection, especially serious infection. Thank you, Dr. Kwok. And we have two questions from the audience. First, I will ask Navdeep Kaur. You can ask a question. Hello, Sashikal Saranu. Hello, everyone. I'm Navdeep. And I would like to know, after the vaccination, if we go for traveling, do we still need to quarantine in Hong Kong, or we don't need to quarantine? Hanji. ਜਿਹੜਾ ਹੈਗਾ ਇਹ issue that's also a good question at the moment government ਦਾ at this moment even fully vaccinated ਜਿਹੜਾ ਬੰਦਾ travel ਕਰਦਾ ਆ ਉਹਨੂੰ quarantine same ਕਰਨਾ ਪੈਣਾ ਆ but ਜਿਹੜੀ government ਆ ਤੁਸੀਂ news ਵੀ ਸੁਣਿਆ ਹੋਊਗਾ ਉਹ try ਕਰ ਰਹੇ ਆ ਕਿ travel bubbles ਤੇ ਜਾਂ ਮਤਲਬ ਵੀ ਜਿਹੜੀਆਂ data ਥੋੜੀਆਂ ਹੁਣ ਤਿੰਨ ਹਫ਼ਤੇ ਵੈਕਸੀਨ ਕੁਆਰੰਟਾਈਨ ਕਰਨੇ ਪੈਂਦੇ ਆ ਕੋਸ਼ਿਸ਼ ਕਰਦੇ ਆ ਕਿ ਜਿਸ ਤਰ੍ਹਾਂ ਤੁਸੀਂ ਲੋ ਰਿਸਕ ਤੋਂ ਆਓਗੇ ਸ਼ਾਇਦ 7 ਦਿਨ ਜਾਂ ਮੀਡੀਅਮ ਰਿਸਕ ਤੋਂ ਆਓਗੇ 14 ਦਿਨ ਪਰ ਅਜੇ ਇਹ ਸਲਾਹ ਦੇ ਵਿੱਚ ਆ ਅਜੇ ਪਾਸ ਨਹੀਂ ਹੋਇਆ ਪਰ ਸਲਾਹ ਕਰ ਰਹੇ ਆ ਜਦੋਂ ਪਰ ਐਟ ਦ ਮੋਮੈਂਟ ਜਿੰਨੇ even vaccinated fully vaccinated ਤੁਸੀਂ ਬਾਹਰ ਜਾਓਗੇ you still have to quarantine when you come back to Hong Kong for 3 weeks but in the future it may change. Yeah, I agree. As of now, this vaccination does not affect the quarantine policy yet, because I must emphasize that even you get the first jab of vaccination, you're not protected yet. You have to get the second jab, and then sometime after that, you get protection. So if you just move around and without quarantine to any other place, when you just started this vaccination, there would be a big problem. So even now that we just said that the protection is for maybe for serious disease or death, but you can, after taking the vaccines, you still can carry infection. So that's a very important point. So maybe you don't have you have the contact of COVID, you don't get the disease, but you can carry the disease for any vaccine. So the quarantine thing is also to protect other people.
so not to carry disease to transmit disease to other people. So I think the government in the longer term, if the whole population has up to a certain level of herd immunity, then you're pretty safe. But not now that when the vaccinated people are just below 10%. So you can't talk about getting rid of the quarantine policies. It's not now, but maybe later. Thank you for your answers. The third question will be from Gil Rajpal. Hello. Yes, hi. Yes, I would like to know that how long does the antibody stays in the stage for? So how long is the protection period after both jabs or and after the full vaccination? How long will we be protected for? And does those two different jabs have a different period of protection? Thank you. Hanji, ਇਹ ਵੀ ਚੰਗਾ question ਹੈਗਾ ਆ at the moment ਕਹਿੰਦੇ ਆ ਕਿ ਜਿਹੜੀ ਹੈਗੀ ਆ ਦੋਨੇ ਪਹਿਲੀ ਗੱਲ ਹੈਗੀ ਆ ਕਿ ਜਿਸ ਤਰ੍ਹਾਂ ਡਾਕਟਰ ਕੌਕ ਨੇ ਵੀ ਕਿਹਾ ਆ 2 ਜੈਬਸ ਲਾਉਣ ਤੋਂ ਬਾਅਦ ਫੋਰ ਜਿਹੜਾ ਫਾਈਜ਼ਰ ਆ ਉਹ 1 ਹਫ਼ਤਾ ਤੇ ਜਿਹੜਾ ਸਾਈਨੋਵੈਕ ਆ 2 ਹਫ਼ਤੇ ਯਾਨੀ ਕਿ 4 ਤੋਂ 6 ਟੀਕੇ ਲਾਉਣ ਤੋਂ ਬਾਅਦ 4 ਤੋਂ 6 ਹਫ਼ਤੇ ਜਾ ਕੇ ਫੁੱਲ ਇਮਿਊਨਿਟੀ ਹੁੰਦੀ ਆ ਤੇ ਇਹ ਫੁੱਲ ਇਮਿਊਨਿਟੀ ਹੋ ਕੇ ਜਿਹੜੀ ਐਫੀਕੇਸੀ ਆ around 6 to 9 months. Dr. Koch, am I right? Oh, yes. If you talk about the duration of protection, as you just get the first jab, probably you have no protection. You need to get the second jab, all right? After getting the second jab, your body antibody level would rise to a high level. And then over time, it slowly comes down. But we don't need to keep a high level of antibody for protection because the immune system in the body has a memory. Yeah. So if you got this antibody already, so our body, the cells in our body knows about that, remember that. So when you get an infection later on, it will stimulate the body to produce more antibody at that time when the body is challenged. So we don't need to keep a very high level of antibody all the time in order to have protection. But as said, we don't know yet how long does it last because we don't have scientific data long enough to know about that. So the guess may be about 6 months, 9 months. But the other problem we are facing is that we are facing with all those mutations of the virus and variants, all right? We heard about all these different variants like the N5019Y and all these different variants, the South Africa, Brazil. These might, our vaccines might not be able to protect variants so well because we don't know yet. We don't have those scientific data. So in time, if we're talking about the same virus we are facing, probably we're okay for longer term. But probably as the world evolve and the virus evolve, we might need a second jab of a different type of second generation of vaccine. We don't know yet, but that might be that might come. Okay. Thank you. Thanks a lot. Thank you. We might run over by 10 minutes, so we will try to answer 2 or 3 more questions. Somebody sent an anonymous question to Dr. Narindar ji. They are asking, have you gotten vaccinated and has your family vaccinated already? I was waiting for the BioNTech vaccine and ਹੁਣ ਆ ਗਿਆ ਆ ਤੇ ਅੱਜ ਚੌਥੇ ਮਹੀਨੇ ਚ ਮੈਂ ਥੋੜਾ ਬਿਜ਼ੀ ਆ ਅਗਲੇ ਮਹੀਨੇ ਮੈਂ ਬੁੱਕ ਕਰੂੰਗਾ ਪਰ ਮੇਰੀ ਵਾਈਫ ਨੇ ਮਿਸਿਸ ਨੇ ਆਲਰੇਡੀ ਬੁੱਕ ਕੀਤਾ ਆ ਉਹ ਫਰਾਈਡੇ ਲਵਾ ਰਹੀ ਹੈ ਹਾਂਜੀ Thank you. Okay, so next question is from Jasmine. Hi everyone, my name's Jasmine. So I have a question about babies. Like, is it safe for babies to go ahead with the vaccine? And if it is, then which place should we take them in? And if the babies can go, can the parents go together as well for the vaccine same day? Thank you. Anji, you prefer the answer in English or Punjabi? Punjabi ਚ ਠੀਕ ਆ ਇਹ ਬੱਚਿਆਂ ਵਾਸਤੇ ਨਹੀਂ ਅਜੇ ਹੈਗਾ ਜਿਹੜਾ ਹੈਗਾ ਸਾਈਨੋਵੈਕ ਹੈਗਾ 18 years and above
ਤੇ Pfizer ਵਾਲਾ ਹੈਗਾ 16 years and above ਹਾਂਜੀ ਤੇ ਨਾਲੇ ਇਸ ਟਾਈਮ ਤੇ ਉਤਰਾ ਵੀ 30 ਸਾਲ ਤੋਂ ਉੱਪਰ ਨੂੰ ਲੱਗਦਾ ਹੈ ਹਾਂਜੀ ਸੋ ਅਜੇ ਬੱਚਿਆਂ ਦਾ ਨਹੀਂ ਅਜੇ Thank you. Dr. I just would like to add the age limit for the vaccines might be updated because as we are having more study about more younger population receiving the vaccine. So right now it is true that we have the age limit 16 or about for BioNTech and 18 or about for Sinovac. But please do keep an eye for updates. Again, because this is a rapidly evolving area. Thank you. Thank you and agree with that. ਡਾਕਟਰ ਜੀ ਕਿਸੇ ਨੇ ਸਵਾਲ ਕੀਤਾ ਪਰਮਜੀਤ ਕੌਰ ਨੇ ਉਹ ਕਹਿ ਰਹੇ ਆ ਵੀ ਜਿਵੇਂ ਕਦੀ ਕਿਸੇ ਨੂੰ ਗਲਤ ਟੀਕਾ ਲੱਗ ਜਾਂਦਾ ਹੈ ਨਾ ਵੈਕਸੀਨ ਤਾਂ ਉਹ ਕੀ ਕਰਨ ਫਿਰ ਉਹੀ ਟੀਕਾ ਲਾਉਣ ਜਿਹੜਾ ਗਲਤ ਲੱਗਾ ਕਿ ਫਿਰ ਜਾ ਕੇ ਦੂਜਾ ਲਾਉਣ ਜਿਹੜੇ ਉਹ ਲਾਉਣਾ ਚਾਹੁੰਦੇ ਸੀਗੇ ਹਾਂਜੀ ਇਹ ਹਾਂ ਚਾਂਸਸ ਹੋਏ ਆ ਅੱਜ ਨਿਊਜ਼ ਵਿੱਚ ਵੀ ਸੀਗਾ ਕਿ ਹਾਂ ਕਿਸੇ ਨੇ ਬੁੱਕ ਕੀਤਾ ਹੋਰ ਤੇ ਓਬਵੀਅਸ ਉਹ ਗੱਲ ਗਲਤੀ ਇਸ ਕਰਕੇ ਹੋਈ ਆ ਕਿ ਤੁਹਾਨੂੰ ਦੱਸਿਆ ਨਾ ਤਾਂ ਹੀ ਇਹ ਧਿਆਨ ਰੱਖਣਾ ਪੈਣਾ ਆ ਉਹ ਹੋਰ ਕੋਈ ਸੈਂਟਰ 'ਚ ਚਲ ਗਏ ਰਾਈਟ ਤੇ ਉਸ ਤੁਹਾਨੂੰ ਦੱਸਿਆ ਵੀ ਇੱਕ ਸੈਂਟਰ ਦੇ ਵਿੱਚ ਸਿਰਫ ਇੱਕ ਕਿਸਮ ਦਾ ਵੈਕਸੀਨ ਲੱਗਦਾ ਉਹ ਦੂਸਰੇ ਸੈਂਟਰ ਚਲ ਗਏ ਤੇ ਉਹਨਾਂ ਨੇ ਆਪਣਾ ਲਾਤਾ ਅੱਛਾ ਹਾਂ ਤੇ ਫਿਰ ਗੱਲ ਹੈਗੀ ਕਿ ਜਦੋਂ ਜਿਹੜਾ ਲੱਗ ਗਿਆ ਤੇ ਫਿਰ ਉਹ ਦੂਜਾ ਜਿਹੜਾ ਵੈਕਸੀਨ ਉਹਦਾ ਹੀ ਲਾਉਣਾ ਪੈਣਾ ਹੈ ਹਾਂਜੀ ਅਜੇ ਹਾਂਗਕਾਂਗ ਯੂ ਦੇ ਵਿੱਚ ਕਰ ਰਹੇ ਆ ਦੇ ਆਰ ਟ੍ਰਾਈਂਗ ਟੂ ਮਿਕਸ ਬਟ ਐਟ ਦ ਮੋਮੈਂਟ ਨੋ ਜਿਹੜਾ ਤੁਸੀਂ ਪਹਿਲਾਂ ਲਵਾਇਆ ਉਹ ਦੂਜਾ ਲੱਗਣਾ ਹੈ ਹਾਂਜੀ ਸੋ ਗਲਤੀ ਨਾਲ ਲੱਗ ਗਿਆ ਤੇ ਫਿਰ ਵੀ ਤੁਹਾਨੂੰ ਦੂਸਰਾ ਲੱਗੂਗਾ ਹਾਂਜੀ okay thank you Dr. Cook, the question was if somebody gets the wrong vaccine okay yeah and then I told them that the second vaccine would be still the wrong one yeah because it's the policy of the Department of Health now that you have to stick to your first jab. If you get it wrong the first time, you get the wrong one the second time. But it's not wrong, but it just have to stay the same. That's the principle. Because we don't have scientific data on mixing vaccines at the moment. Thank you. Okay, second last question is from Shalini, the CEO of our foundation. Shalini, please go ahead. Sat Sri Akal, everyone, and thank you very much to Narendra ji for doing this for us tonight, and DOH and Khalsa Diwan. Narendra ji, my question is for you. How do you think we can support members of our Sikh community in Hong Kong to get the vaccine? So I know in the Gurdwara there are many elderly members. How do we provide them the support that you think they may need? I understand that going on an app or computer device and booking in is also complicated for someone who might not have access or the ability to do that. So I guess my question is, how can we as the Zubin Foundation, as DOH, support members of the community who want the vaccine to get the vaccine? Every way possible that you can think of. Yeah, I'll refer this question to Dr. Cobb. I think Dr. Cobb would be in a better position to answer. Well, I think for ethnic minority groups like yours, the access problem or the problem that people may not know about is that you're not speaking the language here in Hong Kong. So maybe some of you don't speak the language, don't know, because there's a lot of promotion material or even appear on TV advertisements for vaccination. So the first thing is to get people know about that. So for your community to know about that, is it that we might need to produce some videos in the Punjabi language or something like that? That might help. So I think we need your foundation to help in doing this, because we can't do this. We don't know the language at all. So that's one thing. And the other thing is to provide convenience. And I've just mentioned about these priority groups. If you have organizations that can organize people together to gain access to the CVCs, the vaccination center, that would be good. So we need community leaders like yours to really take the lead to do that, because otherwise we cannot gain access to those people, simply.
And you're all welcome to come. And I think it's important to raise the vaccination rate even in the ethnic minority groups in Hong Kong. Otherwise, we can't reach the herd immunity levels that is required. So Dr. Kwok, so for example, to get groups of 8 and organize it through maybe the Sikh Temple to come to one of the vaccination centers and as a group of 8 get vaccinated, that is very doable, correct? Yeah. If you can organize a group, and we have hotlines to receive group bookings. So it is acceptable in all vaccination centers, not just mine. But of course, if you choose mine, it's okay. And it's going through the same system. The government system of booking is actually connecting all centers. So you can do that, yeah. Maybe that's something the Khalsa Diwan can look at, getting groups of 8 on a Sunday. And certainly we can provide volunteers at the foundation to help take the people from the Gurdwara to one of the vaccination centers. And I know one of them, the biotech one, is near the Sikh Temple. It's in, so that's very doable as well. Thank you, Hapin. Thank you, Shalini. Okay, so the last question will be from Narindar Gill. Yeah, please go ahead. Hello, everyone. My question is, I wanted to ask, after completing the vaccine, do we still need to keep social distance, and do we still wear masks? ਹਾਂਜੀ ਜਿਸ ਤਰ੍ਹਾਂ ਦੱਸਿਆ ਕਿ ਸਰਚਨਾ ਜੀ ਨੇ ਵੀ ਕੁਐਸਚਨ ਪੁੱਛਿਆ ਸੀਗਾ ਕਿ ਜਿਹੜੀ ਹੈਗੀ ਆ ਵੈਕਸੀਨ ਲਾਉਣ ਤੋਂ ਬਾਅਦ ਡਿਜ਼ੀਜ਼ ਦੇ ਚਾਂਸਸ ਹੁੰਦੇ ਹੈਗੇ ਆ ਨਾ, ਤਾਂ ਕਰਕੇ 2 ਰੀਜ਼ਨਸ ਹੈਗੇ ਆ ਤੁਹਾਨੂੰ ਇਹ ਸਟਿਲ ਸੋਸ਼ਲ ਡਿਸਟੈਂਸਿੰਗ ਅਤੇ ਮਾਸਕ ਵੇਅਰ ਪਾਉਣੇ ਪੈਣਗੇ। ਪਹਿਲਾ ਹੈਗਾ ਕਿ ਆਪਣੇ ਆਪ ਨੂੰ ਵੀ ਤੁਸੀਂ ਬਚਾਅ ਕਰਨਾ, ਵੀ ਦੱਸਿਆ ਕਿ ਜਿਹੜੀ ਮਤਲਬ ਕਿ ਮਾਈਨਰ ਡਿਜ਼ੀਜ਼ ਵਾਸਤੇ ਤਾਂ ਵੀ 100% ਪ੍ਰੋਟੈਕਸ਼ਨ ਨਹੀਂ ਹੈਗੀ। ਦੂਸਰੀ ਗੱਲ ਹੈਗੀ ਕਿ ਤੁਸੀਂ ਕੈਰੀਅਰ ਬਣ ਸਕਦੇ ਆ। ਅੱਛਾ, ਤੇ ਤੁਸੀਂ ਕੈਰੀਅਰ ਲਿਆ ਕੇ ਤੇ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਨਹੀਂ ਲੱਗੇ ਤੇ ਤੁਸੀਂ ਉਹਨਾਂ ਨੂੰ ਦੇ ਸਕਦੇ, ਜਾਂ ਤੁਹਾਡੇ ਕੋਲੀਗਸ ਜਿਹੜੇ ਆ ਉਹਨਾਂ ਨੂੰ ਨਹੀਂ ਲੱਗੇ ਤੇ ਤੁਸੀਂ ਉਹਨਾਂ ਨੂੰ ਫਿਰ ਤੁਹਾਡੇ ਤੋਂ ਲੱਗ ਸਕਦੀ ਆ। ਤਾਂ ਕਰਕੇ ਜਿੰਨਾ ਚਿਰ ਪੂਰੀ ਹਰਡ ਇਮਿਊਨਿਟੀ ਨਹੀਂ ਹੁੰਦੀ ਤੇ ਉਹਨਾਂ ਚਿਰ ਫਿਰ ਸੋਸ਼ਲ ਡਿਸਟੈਂਸਿੰਗ ਤੇ ਮਾਸਕ ਇਹ ਪਾਉਣੇ ਪੈਣਗੇ। ਹਾਂਜੀ। Maybe I'll add a little bit because from a science point of view, as discussed, wearing a mask should be continued, very likely, even after vaccination. But as you see, the government has already started to have a concept of a vaccine bubble. And I think it's still an ongoing process about, what kind of social distancing measure, for example, whether the vaccination can substitute compulsory testing for certain people working in a certain area, such as the catering industry. So mask wearing, probably we should continue for scientific reasons. But other social distancing measures, I think we're still developing how we can relax those according to the vaccinations. Thank you. Thank you everybody. ਸਾਰਾ ਦਾ ਬਹੁਤ ਬਹੁਤ ਧੰਨਵਾਦ। ਸਵਾਲ ਬਹੁਤ ਆ ਰਹੇ ਨੇ, and what we're gonna do is ਕਿ ਜਿਹੜੇ ਸਵਾਲ ਤੁਹਾਡੇ ਹਜੇ ਹੋ ਰਹੇ ਗਿਆ, ਤੁਸੀਂ ਸਾਨੂੰ ਈਮੇਲ ਕਰ ਸਕਦੇ ਆ info@zubinfoundation.com. So just want to translate this. A lot of people are asking questions in the direct messages, and you guys can ask your questions at info@zubinfoundation.com, and then we will pass on the questions to Dr. Narindar Pal ji, and then they can probably create, answer the questions in a flyer or something, and then we can pass it on the community. And so I would like to thank everybody for attending the webinar, and to Dr. Narindar Pal ji for doing an amazing work reaching out to the Punjabi community. This webinar has been recorded and it will be uploaded to the social media as well. And please help share it with your friends and family. ਸਾਰਾ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਦੇ ਵੈਬਿਨਾਰ ਵਿੱਚ ਸਾਡੇ ਨਾਲ ਹਾਜ਼ਰ ਹੋਏ, ਸ਼ਾਮਿਲ ਹੋਏ। ਤੇ ਇਹ ਵੈਬਿਨਾਰ ਰਿਕਾਰਡ ਹੋ ਚੁੱਕਿਆ ਆ, ਇਹ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਜਾਊਗਾ ਤੇ ਤੁਸੀਂ ਗਾੜੀ ਆਪਣੇ ਫਰੈਂਡਸ ਤੇ ਫੈਮਿਲੀ ਨਾਲ ਸ਼ੇਅਰ ਕਰ ਸਕਦੇ ਜਿਨ੍ਹਾਂ ਕੋਲ ਸਮਾਂ ਨਹੀਂ ਸੀਗਾ ਅਟੈਂਡ ਕਰਨ ਦਾ।
ਤੇ ਬਾਕੀ ਜਿਵੇਂ ਤੁਹਾਡੇ ਕੋਲ ਕੋਈ ਸਵਾਲ ਜਵਾਬ ਹੈਗੇ ਤਾਂ ਤੁਸੀਂ ਸਾਨੂੰ info@zubinfoundation.com ਤੇ ਆਪਣੇ ਸਵਾਲ ਭੇਜ ਸਕਦੇ ਆ ਤੇ ਅਸੀਂ ਫਿਰ ਉਹ ਡਾਕਟਰ ਨਰਿੰਦਰ ਪਾਲ ਜੀ ਨੂੰ ਅੱਗੇ ਫੋਰਵਰਡ ਕਰ ਦਾਂਗੇ ਤੇ ਉਹ ਫਿਰ ਆਨਸਰ ਕਰ ਦੇਣਗੇ। So thank you everybody for joining, and we will end the webinar here today. Thank you. Okay.